अस्सलामु अलैकुम भैण भराओ, मैं तुहाडा अपना जफरी खान। तो अज भी जिहड़ा मेरा मेहमान आ रहा है, मैं उहदी फरमाइश दे उत्ते टींडे गोश्त ते चावल बनाउण लगा, क्योंकि टींडे गोश्त मैनू भी बहुत पसंद ने, सही पुछो तो मेरे फेवरेट ने। अज जो जिहड़ा साडे मेहमान ने वह बस पहुँचण वाले ने इंशाल्लाह, तो उन्हां दे नाल फिर गपशप साडी हुंदी रहेगी। तो होली लिया लिया, जल्दी आ जा, देशका दूशका लिया फटाफट। ए साडा ना अदरक लसन ते हरी मिर्च है, प्याज, टमाटर साढ़े आ गए, देखो जी ऐसा सोहना चर्बी वाला गोश्त है, देखो देसी मुर्गा है, ठीक है जी। ऐसी है बिच जी, टमाटर साढ़े आ गए, अभी तकरीबन 1.5 किलो है मीट उदे हिसाब ना, तुसी अपने अदरक लसन आ गया साडा, चीन च हुंदे ते पक गया सी उदे एदा कोई पकाउंदे नहीं। नमक हसबे जायका, मेरी चम्मच छोटी हैगी है। ऐ साडी आ गई हल्दी, फैशन फैशन च घंटा मैं लगा रहना मिर्चा पा, वड्डी चम्मच ना उन्हें बंदा आराम ना पा लैंदा, छोटी चम्मच तो ज्यादा लगता है। साडा आ गया पुली चुल्हा चला दे। अस्सलाम वालेकुम भाई जी। वालेकुम अस्सलाम माना जी, आ गए जी। अस्सलाम वालेकुम नाज़रीन, पण की बना रहे आज? आज बना रहे माना जी टींडे गोश्त ते चावल, ते हालांकि सारा सौदा यही लैके आया जी फिर आके पूछ रहे की पका रहे। असी काली मिर्च थोड़ा जिहा गर्म मसाला पीसिया होया असी ऐड किया, शोरबे दे विच हल्का जिहा गर्म मसाला जिहड़ा ना वह किसी वेले सही लग जांदा। वैसे मैं जाती तौर पर तो नहीं कभी भी पाँदा हांडी चोले, क्योंकि वो मेहमान आने लग पे, गैसट आने लग पे ने, तो फिर मैं इस चक्कर च ना थोड़ा जिहा उन्हां दे टेस्ट नूं भी मद्देनज़र रख के, लेकिन मैं डिशा अपनिया ही खवा रहा, डिशा मैं अपनिया ही खवा रहा देसी। चलो जी सारे पाते हैं। हाँ जी पाते हैंड वॉश किते जी मैनू कह रहे हैंड वॉश किते। लो जी ए हो गया जी सैट साडा, असी इधर अज देश की असी नवी कढ़ी है अंदरों, मैं क्या क्योंकि मैं कढ़ाई पसंद हैगी, मैं हांडी पसंद नहीं हैगी, मैं मैं कहना जो भी खाना पकाव मैं कढ़ाई से ही बनावा। मुझे अब चला पता जफरी भाई फ्रेश क्यों रहते हैं, मौसम भी सोना है, बारिश सारी रात की बहुत नाइस गाए, और असी भट्ट साहब की बड़ी इज्जत बड़ी रिस्पेक्ट खास करके मैं करना, कि चलो मतलब साड़ी एक स्टार है, उन्हें घर इज्जत कार बार खाना शाना मैं वैसे ही ताके खुश है, मैं वैसे ही खुश है। अच्छा मेरे तुम जिंदगी देवे मेरे भैणों ते भराओ, मैं मेरे यानी के शादी तो बाद जफरी साहब ने मेनू मेरी शादी दी दावत दी है, आज ओ जिवें कि नवी लाड़ा ते वोटी नहीं किसे दे घर आंदे असि ओ जाए आज ते सलामत रहो। आओ व्हाट्सएप जी जी व्हाट्सएप व्हाट्सएप आदि मुख गई है और मजे की गल पता की है, मैं तो सारे प्रोग्राम देख रहा जी व्हाट्सएप, मैं अक्सर फोन से गल होंगी बिलकुल, मैं दस रहे होंगे जय पका रहे जय पका रमजान प्रोग्राम देखना पे, और यकीन मनो
कि मैं आप चाहना पैसा कि ओ दिन आए कि जिस दिन मैं और रूबी तो आड़े को लाई यार जब तो मैंने तुसी इनवाइट किया यकीन मनो कि मैं बहुत खुश हुआ मेरे दो तीन काम ऐसे सन तो पता ही है जो उसका सिस्टम चल रहा है माशाल्लाह इस टाइम पाकिस्तान च फिल्मा डिस्ट्रीब्यूट कर रहे ने जी बड़ी बड़ी गल उस चक्कर दे विच लेकिन जो तुसी मन क्या मैं सारे काम अगर नहीं बिल्कुल जी जफरी भाई तुसी बस कहता सारे काम खत्म आज मतलब एक रिस्पेक्टेड खातून है और बट साहब ठीक है ना मैं मतलब मैं आप लोगों की बहुत तहे दिल से इज्जत करता हूं तो मैंने आपको खाने पे आज बुलाया कि आप लोग आए सानू भी मैंने आप बहुत अच्छा लगा मेरा तो सुल्तान है मेरी तो दुनिया सारी मेरे वैर पे ही है कि तू के इंटरव्यू कई जारी सुल्तान से हर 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 इंटरव्यू में कहते मेरा सुल्तान और लोग कहते क्यों मैं क्योंकि ओदी च खूबी है अल्लाह पाक बस अल्लाह ताला दी रहमत है रहमत सान ईमानदार आदमी है तुसी जफरी भाई मैं आ माहौल जो सारी जिंदगी सोच मौका नहीं मिले सब्जियां ताजियां जो इंसान जिंदा रख दिया फिलहाल सब्जियां जेडियां ने कुछ लगियां ने कुछ रूबी साहब असीं हाली 5-7 दिन पहले ही नहीं बीजियां ने फुट पईयां ने आज ते मैं आ गया जफरी खान फार्म हाउस से और आज मैं अपने सारे चा पूरे कर दे तन पता इथे पिलर क्यों लगे ने क्यों लगे ने इथे इंज करके तन्नू जंजीरा पा के जो कहंदा बसंती इन बांधी के सामने मत ना हंसना वाओ माशाल्लाह अच्छा सर इथे हुन तेरा बांधा के इथे ना हिरना दी जोड़ी होवे हां लेकिन जेरे मेरे पार्टनर है ना जसकरण सिंह जो गिल मोशन कंपनी दे गए सीईओ जी बताऊं लगे अच्छा कुछ उस दिन लाए सी बताऊं अच्छा वाह माशाल्लाह ओए होए किदे सोने लग रहे ने वाओ वो देखो अजर वो सामने वो भी लगा हां माशाल्लाह अजर ये देख सारे हां सारे इधर अल... भी इधर थोड़े इधर अजर अल्लाह नजरे बस से बचाए ओए ये नींबू है नींबू लगे वाओ माशाल्लाह माशाल्लाह ये इधर देख सारे किने बताऊं लगे ने छोटे छोटे ओ वे अच्छा मेथी पालक इंशाल्लाह थोड़ा जा मौसम आ लैंदे हो ਤੁਸੀਂ ਆਣਾ ਮੈਂ ਇਥੋਂ ਇਥੋਂ ਤਾਂ ਉਹਨਾਂ ਜੀ ਮੇਥੀ ਕੱਟ ਕੇ ਤੇ ਬਣਾ ਕੇ ਪਕਾ ਕੇ ਖਵਾਵਾਂਗੇ ਉਹ ਆਲੂ ਮੇਥੀ ਆਲੂ ਮੇਥੀ ਆਲੂ ਮੇਥੀ ਪਰਾਠੇ ਦੇਸੀ ਘਿਓ ਦੇ ਹਾਂਜੀ ਹਾਂਜੀ ਤੇ ਨਾਲ ਆਲੂ ਮੇਥੀ ਕੀ ਬਾਤ ਹੈ ਅੱਛਾ ਇਹ ਤੁਸੀਂ ਜਿਹੜਾ ਇਹ ਜਿਹੜਾ ਇੰਨੀ ਵੱਡੀ ਜ਼ਮੀਨ ਛੱਡੀ ਹੈ ਇੱਥੇ ਲੋਕਾਂ ਨੂੰ ਕੈਦ ਤੇ ਨਹੀਂ ਕਰਕੇ ਰੱਖਦੇ ਇੱਧਰ ਬੱਕਰੀਆਂ ਕੁੱਤੇ ਵਾਹ ਜੀ ਸਾਰਾ ਉਹਨਾਂ ਦਾ ਬਣਾਇਆ ਹੈ ਬੱਕਰੀਆਂ ਚਰਨ ਵੀ ਨਹੀਂ ਨਹੀਂ ਸੁਲਤਾਨ ਤੂੰ ਸੱਚੀ ਮੁੱਚੀ ਸੁਲਤਾਨ ਹੈ ਮੈਂ ਵੇਖਿਆ ਭਾਈ ਦੇਖ ਲਓ ਅੱਜ ਮੈਂ ਲੋਕਾਂ ਨੂੰ ਕਹਿ ਦਿੰਦੇ ਜਿਹੜੇ ਲੋਕ ਕਹਿ ਰਹੇ ਹੁੰਦੇ ਨੇ ਨਾ ਮੈਨੂੰ ਕੁਝ ਮੇਰੇ ਆਪਣੇ ਕਲੋਜ਼ ਮੇਰੇ ਸਾਰੇ ਆਪਣੇ ਨੇ ਰੀਅਲੀ ਸੁਲਤਾਨ ਸੁਲਤਾਨ ਹੁੰਦਾ ਸੁਲਤਾਨ ਬੰਦਾ ਤਬੀਅਤ ਦੇ ਨਾਲ ਹੁੰਦਾ ਆਪਣੇ ਅਮਲ ਦੇ ਨਾਲ ਹੁੰਦਾ ਤੇ ਤੁਸੀਂ ਵੇਖ ਲਓ ਕਿ ਮੈਂ ਕੋਈ ਇੱਥੇ ਲੱਖਾਂ ਪ੍ਰੋਗਰਾਮ ਹੋਏ ਨੇ ਹਜ਼ਾਰਾਂ ਤੁਸੀਂ ਖੁਦ ਯੂਟਿਊਬ ਤੇ ਵੇਖੇ
ਸੁਲਤਾਨ ਸੁਲਤਾਨ ਹੀ ਹੈ। ਅੱਛਾ ਕੋਈ ਸ਼ਰੂਬੀ ਦਾ ਨਾ ਵੈਸੇ ਹੀ ਮੇਰੇ ਨਾਲ ਪਿਆਰ ਹੈਗਾ। ਤੇ ਤੂੰ ਸੁਲਤਾਨ ਹੈ ਨਹੀਂ ਅਲਹਮਦੁਲਿਲਾ, ਅੱਲਾ ਦਾ ਲੱਖ ਲੱਖ ਸ਼ੁਕਰ ਹੈ ਮਾਸ਼ਾਅੱਲਾ। ਮੇਰਾ ਨਾਮ ਜ਼ਫਰੀ ਖਾਨ। ਅੱਛਾ ਜੀ ਇੱਕ ਚੀਜ਼ ਹੋਰ ਦੱਸਣਾ ਚਾਹਾਂਗਾ ਕਿ ਸਪੈਸ਼ਲੀ ਤੁਹਾਡੇ ਕੁਲੀਕ ਆਰਟਿਸਟ ਚੱਲ ਮੇਰਾ ਪੁੱਤ ਦੇ ਵਿੱਚ ਹਰਦੀਪ ਗਿੱਲ ਸਾਹਿਬ, ਹਾਂਜੀ ਭਾਬੀ ਨੀਤਾ ਨੀਤਾ ਗਿੱਲ ਸਾਹਿਬਾ, ਉਹਨਾਂ ਆਪਣੇ ਬੜੇ ਉਹਨਾਂ ਦੇ ਚਾਚਾ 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 ਉਹਨਾਂ ਨੇ ਬੜੇ ਆਪਣੇ ਨਾ ਉਹ ਆਪਣੇ ਵਲੌਗ ਬਣਾਏ ਕਿ ਆਪਣੇ ਘਰ ਦੇ ਉਹਨਾਂ ਨੇ ਰੱਖੇ ਨੇ ਇਸਦਾ ਸਿਸਟਮ ਨਾ ਕੋਈ ਸਬਜ਼ੀਆਂ ਵਗੈਰਾ ਦੇ। ਮੈਂ ਤੁਹਾਨੂੰ ਕਿਹਾ ਸੀ ਨਾ ਮੈਂ ਚਲਾ ਜਾ ਜ਼ਫਰੀ ਭਾਈ ਦੇ ਫਾਰਮ ਹਾਊਸ ਤੇ ਤੇ ਅੱਜ ਤਗੜੇ ਹੋ ਜਾਓ, ਤੁਹਾਨੂੰ ਮੈਂ ਦਿਖਾਵਾਂਗਾ ਸਬਜ਼ੀਆਂ ਆਉਂਦੀਆਂ ਕੀ ਨੇ। ਫਿਰ ਉਹ ਇੱਕ ਦਿਨ ਮੈਨੂੰ ਭਾਜੀ ਦਾ WhatsApp ਆਇਆ ਸੀ, ਹਾਂਜੀ ਆਪਣਾ ਹਰਦੀਪ, ਹਾਂਜੀ ਹਰਦੀਪ ਭਾਜੀ ਦਾ ਮੈਨੂੰ WhatsApp ਤੇ ਮੈਸੇਜ ਆਇਆ ਵਾਇਸ ਮੈਸੇਜ ਕਿ ਕਹਿੰਦੇ ਆਲੂ ਮੇਥੀ ਤੁਸੀਂ ਇੰਜ ਰੋਟੀ ਤੇ ਪਾ ਕੇ ਖਾਧੀ ਹੈ ਕਿ ਮੈਨੂੰ ਭੁੱਖ ਲੱਗ ਗਈ। ਇਹ ਦੇਖੋ ਮਾਸ਼ਾਅੱਲਾ ਇਹ ਮੂਲੀਆਂ ਲੱਗੀਆਂ ਨੇ, ਇਹ ਵਾਹ ਵਾਹ ਠੀਕ ਜੀ ਹੁਣ ਅਸੀਂ ਜੋ ਜੋ ਸੌਰੀ ਮੈਨੂੰ ਮਾਫ ਕੀਤੇ ਨਾਲ ਹੁਣ ਮੂਲੀ ਪੁੱਤ ਲੈਂਦੇ ਹੋ ਕਿਉਂਕਿ ਤੁਹਾਡੀ ਵਜ੍ਹਾ ਤੋਂ ਮੈਨੂੰ ਕਾਫੀ ਲੋਕਾਂ ਨੇ ਫੋਨ ਕਰਕੇ ਕਿਹਾ ਉਹ ਯਾਰ ਦੇਖੋ ਮੂਲੀ ਨਹੀਂ ਪੁੱਟੀ ਗਈ, ਮੂਲੀ ਕਿਉਂ ਪੁੱਟੀ ਨਹੀਂ ਜਾਂਦੀ ਮੇਰੇ ਕੋਲ, ਮੈਂ ਜਿੰਨਾ ਮਰਜ਼ੀ ਹਲਾਵਾਂ ਨਾ ਟੁੱਟ ਜਾਂਦੀ ਹੈ। ਇਹ ਵੀ ਅੱਲਾਹ ਦੀ ਰਹਿਮਤ ਹੈ, ਵਾਹ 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 ਮਾਸ਼ਾਅੱਲਾ। ਅੱਜ ਤਾਂ ਲੱਗ ਰਿਹਾ ਸਹੀ ਪੰਜਾਬੀ ਫਿਲਮ ਕਰਨ ਆਏ ਆ, ਹੈ ਨਾ ਹੈ ਨਾ। ਅੱਛਾ ਜੀ ਅਸਰ ਕੱਦੂ ਸ਼ਰੀਫ ਮਾਸ਼ਾਅੱਲਾਹ ਦੋ ਕੁ ਮਹੀਨੇ ਬਾਅਦ ਉਹ ਦੇਖੋ ਕਿੰਨੇ ਬਤਾਉਣ ਲੱਗੇ ਹੋਏ ਨੇ। ਹਾਂਜੀ ਕੱਦੂ ਲਾ ਲੈ ਤੂੰ ਪਿਆਰਾ ਜੀ ਰੂਬੀ ਸਾਹਿਬ ਤੇ ਫਿਰ ਤੁਸੀਂ ਦੱਸੋ ਕਿ ਅੱਜਕੱਲ ਘਰੇਲੂ ਲਾਈਫ ਕੈਸੀ ਚੱਲ ਰਹੀ ਤੁਹਾਡੀ? ਅਲਹਮਦੁਲਿਲਾ ਅੱਲਾ ਦਾ ਲੱਖ ਲੱਖ ਸ਼ੁਕਰ ਹੈ, ਮੈਂ ਕਹਿੰਦੀ ਮੈਂ ਆਪਣੇ ਖੁਦਾ ਦਾ ਜਿੰਨਾ ਵੀ ਸ਼ੁਕਰ ਅਦਾ ਕਰਾਂ ਸ਼ੁਕਰ ਅਲਹਮਦੁਲਿਲਾ ਓਨਾ ਹੀ ਸ਼ੁਕਰ ਅਲਹਮਦੁਲਿਲਾ। ਕਹਿੰਦੇ ਨੇ ਤੁਹਾਡੀ ਜਿਸ ਨੀਅਤ ਹੁੰਦੀ ਹੈ ਨਾ ਤੁਹਾਨੂੰ ਅੱਲਾ ਵੈਸਾ ਹੀ ਫਲ ਦਿੰਦਾ। ਨਹੀਂ ਬਟ ਸਾਹਿਬ ਤੁਸੀਂ ਪ੍ਰੋਪਰ ਇੱਕ ਜਿਵੇਂ ਇੱਕ ਵਾਈਫ ਹੁੰਦੀ ਘਰ 'ਚ ਹਰ ਕੰਮ ਕਰਨਾ ਖਾਣਾ ਪਕਾਉਣਾ ਜਾਂ ਘਰ 'ਚ ਵੀ ਸਟਾਰ ਹੈ? ਨਹੀਂ ਮੈਂ ਜਿਹੜੀ ਗੱਲ ਹੈ ਦੇਖੋ ਹਰ ਚੀਜ਼ ਆਪਣੀ ਜਗ੍ਹਾ ਤੇ ਹੈ, ਸਟਾਰ ਨੋ ਡਾਊਟ ਤੁਹਾਨੂੰ ਪਤਾ ਹੈ। ਨਹੀਂ ਰੁਬੀ ਨੂੰ ਸਿਰਫ ਸਟਾਰ ਹੀ ਕਿਉਂ, ਲੇਕਿਨ ਜੋ ਮੇਨ ਚੀਜ਼ ਹੈ ਨਾ ਕਿ 16 ਸਾਲ ਅੰਦਰ ਨਾ ਵਿਆਹ ਨੂੰ ਹੋ ਗਿਆ ਮਾਸ਼ਾਅੱਲਾ ਮਾਸ਼ਾਅੱਲਾ, ਔਰ ਇਹਨਾਂ 16 ਸਾਲਾਂ ਦੇ ਵਿੱਚ ਇਹ ਇਸ ਤਰ੍ਹਾਂ ਸੀ ਗੁਜ਼ਰ ਗਿਆ ਟਾਈਮ ਨੂੰ ਲੈ ਕੇ ਕਿ ਸਾਨੂੰ ਆਪ ਨਹੀਂ ਚੱਲਿਆ ਪਤਾ, ਖਾਬ ਲੱਗਦਾ। ਔਰ ਇਹ ਉਦੋਂ ਹੀ ਹੋਏਗਾ ਜਦੋਂ ਤੁਸੀਂ ਲਾਈਫ ਵਿੱਚ ਸਕੂਨ ਹੀ ਚੋ, ਬਿਲਕੁਲ ਸਹੀ, ਮਜ਼ੇ ਹੀ ਚੋ, ਬਿਲਕੁਲ ਸਹੀ। ਤੇ ਉਹ ਮਜ਼ਾ ਉਦੋਂ ਜਦੋਂ ਤੁਸੀਂ ਦੋਸਤ ਬਣ ਕੇ ਰਹਿੰਦੇ ਹੋ, ਅਸੀਂ ਦੋਸਤ ਬਣ ਕੇ ਰਹੇ। ਨਹੀਂ ਤੇ ਜਿਵੇਂ ਸਾਨੂੰ ਡਰਾਮੇ ਚ ਕਹਿੰਦੀ ਵੇ, ਨਹੀਂ ਵੀ ਕਹਿੰਦੀ
कपड़े थके आए हो पानी पीना जे या मैं खाना ला इस तरह कर दी है कि नहीं कर दी बिलकुल मैं लाजमी लोगों को दसना चाहवांगा कि लोगों ने ज्यादातर रूबी अनम नु देखिया है रूबी ने जो अम्मी वक्त गुजारे है जिवे ससा होंदिया ने पता के रूबी अनम ए कोई गल नहीं बनता तुम भी नहीं मनोगे लेकिन तुम मैं हकीकत दसना पा अम्मी अज तक रूबी ने यह लफ्ज नहीं बोलिया जी अम्मी इंज नहीं अम्मी ने वादे रूबी जी अम्मी जी वाह डबल जी जी अम्मी जी ए तो लफ्ज पहला कि इन्हे रिस्पेक्ट मेरी मां की कीती है और अखीर कीती नहीं बार साहब गल ये कि माशाल्लाह 16 साल तुहाड़ी शादी नू हो गए ने दोवां दी नू ता हयाती हंडाणी नसीब करे अल्लाह पाक तुम दोवां नू मैनूं बड़ी खुशी हुंदी है क्योंकि फैमिली अपना भैणां भरा भरजाइयां ताइयां चाचियां मैनूं ना इन्हां दी बड़ी कदर हैगी है मैनूं इन्हां रिश्तियां दी बड़ी कदर हैगी ठीक है ना ते ओह मतलब घरेलू जिंदगी क्योंकि फील्ड च बहुत ज्यादा ऐसियां शादियां ने जिहड़ियां फिर मतलब चार और अल्लाह दे हुकम दे नाल मेरी भैन भरावां नाल नाराजगी होएगी ए ऑन द स्क्रीन ना कहना पिया भैन भरावां च होंदी है लेकिन हल्फा ने मान नहीं दसना पिया ए ओ औरत है जिन्हें मैनू हर वारी डांटिया ते मेरे भैन भरा नू रख के जोड़ के रखा अल्हम्दुलिल्लाह ए मेरी अच्छा और तुसी ना देखो हुन मतलब रूबी अनम साहिबा एक एक्ट करना या मतलब जुगत ना करन देना या गल ना करन देना ਸਾਡੀ ਗੱਪਸ਼ਪ ਦਾ ਸਾਡੇ ਖਾਣੇ ਦਾ ਮਕਸਦ ਹੁੰਦਾ ਹੈ ਕਿ ਕੋਈ ਅੰਦਰ ਦੀਆਂ ਜ਼ਾਤੀ ਗੱਲਾਂ ਜਿਹੜੀਆਂ ਆਫ ਦਾ ਕੈਮਰਾ ਹੁੰਦੀਆਂ ਨੇ ਸੀ ਉਹ ਆਪਣੇ ਭੈਣਾਂ ਭਰਾਵਾਂ ਤੱਕ ਪਹੁੰਚਾਈਏ ਤੇ ਮੈਨੂੰ ਬੜੀ ਖੁਸ਼ੀ ਹੋ ਰਹੀ ਹੈ ਮੈਂ ਰੂਬੀ ਸਾਹਿਬਾ ਦੀ ਬਹੁਤ ਇੱਜ਼ਤ ਕਰਦਾ ਸੀ ਮਾਸ਼ਾਅੱਲਾ ਸਾਡੀ ਸੁਪਰ ਸਟਾਰ ਤੇ ਮੈਂ ਹੋਰ ਜ਼ਿਆਦਾ ਕਰਨ ਲੱਗ ਪਿਆ ਵਾਂ ਕਿਉਂਕਿ ਮੈਨੂੰ ਨਾ ਰਿਸ਼ਤਿਆਂ ਦਾ ਬਹੁਤ ਮੈਨੂੰ ਕਦਰ ਹੈਗੀ ਤੁਸੀਂ ਆਪਣਾ ਉਹ ਕਿਹੜਾ ਟੀਵੀ ਸੀ ਪੰਜਾਬ ਟੀਵੀ ਤੇ ਵੀ ਤੁਸੀਂ ਮੈਂ ਕਿੰਨੇ ਸਾਲ ਹੋਸਟਿੰਗ ਕੀਤੀ 12 ਸਾਲ ਹੋਸਟਿੰਗ ਕੀਤੀ ਔਰ ਖਬਰਨਾਕ ਵਿੱਚ ਵੀ ਮੈਂ ਕੰਮ ਕਰ ਰਹੀ ਸਾਂ बारह साल कोई कुड़ी ने उन्होंने काम नहीं किया मैं 12 साल काम किया और मैं हुने इस लम्हे भी उन्होंने फोन करा तुहाडे सामने ते उन्होंने मेनू पुत्र करके गल करनी है बहुत अच्छे ठीक है उन्होंने मेरा नाम सादक रखिया सी सादक का मतलब सच्चा सादक सादक दा मतलब है मैं हमेशा कहनी तुहाडा पुत्र सादक पाइन आफताब इकबाल भी वैसे ना ज़ालिम हो तुसी परफेक्ट नाम रखिया सादक कहंदा रब्बो फेरी काम हो रहा है ना ए जदों जियो करदे पे सन्ना खबरनाक ते सादक नाम और जेरा असि घर एक नवा लिता ना जिथे असि रिहायश की कुछ अरसा कुछ 4-5 साल रहे लेकिन उस वक्त चेंज करता सी सफरीर दा नाम सादिक सफरीर यानी कि सादिक तेरे ओ एनी कु फेमस हो गई ना सुनाम तो तुसी की कर सो उना दे बारे मैं आफताब साहब दे नाल उना नु समझन दी गल है उना नु वॉच करन दी गल है मैं उना नु ना जदों मैं पहले दिन गई ना आफताब इकबाल साहब दे कोल ते मैं तो पहला आफताब इकबाल साहब नु एक बारी मेरी मुलाकात सी ओ वी ओ खाना खा रहे सन असि मिकी साहब दे कारण ते मैं उन्होंने कभी वेख्या नहीं मैं उन्होंने जीन्स पाई सी ते टी शर्ट पाई सी पहला ते उन्होंने वेख के अजर ही कहना सुबहान अल्लाह मैं अपने बंदे ले वेख्या मैं मेरे बंदे भी इन्ना प्यारा लग रहा ते आफताब साहब माशाल्लाह ते फिर उन्होंने गुफ्तगू
ਔਰ ਉਹਨਾਂ ਨੇ ਨਹੀਂ ਸੁਣਿਆ ਦੁਬਈ ਸ਼ੋਅ ਕਰ ਰਹੇ ਤੁਸੀਂ ਜਾ ਨਹੀਂ ਰਹੇ ਦੁਬਈ ਜਦੋਂ ਕਹਿਣਗੇ ਅਸੀਂ ਦੁਬਈ ਇਹਦਾ ਨਾਂ ਕਿ ਉਂਠਾ ਤੇ ਚੱਲ ਜਾਂਗੇ ਕਿਉਂ ਬੱਕਰੀ ਤੇ ਟੁੱਟ ਜਾਂਗੇ ਮੈਨੂੰ ਉਹਨਾਂ ਨੇ ਕਹਿਣਾ ਅਸੀਂ ਤੇ ਆਫਤਾਬ ਸਾਹਿਬ ਦੇ ਨਾਲ ਰਹਿਣਾ ਇਹ ਵੇ ਕਿ ਸਿਰਫ ਉਹਨੂੰ ਸਮਝਣ ਦੀ ਗੱਲ ਹੈ ਕਿ ਕਿਹੜੇ ਵੇਲੇ ਉਹ ਕੀ ਗੱਲ ਸੁਣਨਾ ਚਾਹ ਰਹੇ ਨੇ ਤੁਹਾਡਾ ਇੱਕ ਸ਼ੋਅ ਵੀ ਬੜਾ ਪਿੱਛੇ ਕਿ ਚੱਲ ਰਿਹਾ ਸੀ ਮਸਤੀਆਂ ਉਹ ਕਿਉਂ ਬੰਦ ਹੋ ਗਏ ਉਹ ਤੇ ਜਿਹਦੇ ਤੁਸੀਂ ਆਪੀ ਨਾਲ ਲੈ ਕੇ ਮੈਨੂੰ ਨਿਕਲੇ ਤੁਹਾਡਾ ਦੋਵਾਂ ਦਾ ਮੁਸ਼ਤਰਕ ਆਈ ਸੀ ਤੁਸੀਂ ਤਾਂ ਫੇਰ ਵੀ ਕੁਝ ਸ਼ੋਅ ਬਾਅਦ ਚ ਜਾ ਕੇ ਕੀਤੇ ਨੇ ਮੈਂ ਤੇ ਤੁਹਾਡੇ ਨਾਲ ਹੀ ਨਿਕਲ ਆਈ ਸੀ ਤੁਸੀਂ ਮੈਂ ਤੇ ਦੇਖੋ ਜੀ ਸੁਲਤਾਨ ਦਾ ਵਜ਼ੀਰ ਉਹਦੇ ਮਗਰ ਹੀ ਹੈ ਅੱਛਾ ਮਸਤੀਆਂ ਛੱਡਣ ਦਾ ਜਿਹੜੀ ਅਸਲ ਵਜ੍ਹਾ ਸੀ ਨਾ ਉਹ ਇਹੋ ਹੀ ਸੀ ਕਿ ਉਹਨਾਂ ਦਿਨਾਂ ਦੇ ਵਿੱਚ ਨਾ ਫੈਬਰੀ ਦੇ ਵਿੱਚ 2023 ਮੈਂ ਤੁਹਾਨੂੰ ਯਾਦ ਹੋਏਗਾ ਮੈਂ ਗਿਆ ਸੀ ਯੂਰਪ ਉਹਨਾਂ ਦਿਨਾਂ ਦੇ ਵਿੱਚ ਆਪਣੀ ਫਿਲਮ ਦੀ ਲੋਕੇਸ਼ਨ ਵਾਸਤੇ ਹਾਂ ਜੀ ਮੈਨੂੰ ਪਤਾ ਠੀਕ ਹੈ ਉਧਰ ਇੰਡੀਆ ਤੋਂ ਵੀ ਟੀਮ ਆਈ ਸੀ ਤੇ ਅਸੀਂ ਉਸ ਕੰਮ ਦੇ ਵਿੱਚ ਲੱਗੇ ਸਾਂ ਤੇ ਇਹਨਾਂ ਦੀ ਤਬੀਅਤ ਪਿੱਛੇ ਖਰਾਬ ਹੋ ਗਈ ਸੀ ਕਾਫੀ ਪੋਟਾ ਛੱਡਣ ਤੋਂ ਬਾਅਦ ਠੀਕ ਹੈ ਨਾ ਤੇ ਉਹ ਜਦੋਂ ਚੱਲਿਆ ਪਤਾ ਕਿ 8-9 ਬੰਦੇ ਇਕੱਠੇ ਬਿਮਾਰ ਹੋਏ ਨੇ ਉਹ ਮੈਨੂੰ ਡਾਊਟ ਹੋ ਗਿਆ ਕਿ ਤੇਰੇ ਕੋਈ ਕਰੋਨਾ ਵਗੈਰਾ ਦਾ ਮਸਲਾ ਨਾ ਹੋਵੇ ਓਕੇ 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 ਔਰ ਇੱਕ ਸਟੇ ਮੈਂ ਇਹਨਾਂ ਨੂੰ ਕਰਵਾ ਕੇ ਗਿਆ ਕਿਉਂਕਿ ਘਰ ਕਲੇ ਰਹਿ ਨਹੀਂ ਸਕਦੇ ਫਿਰ ਇਹਨਾਂ ਨੂੰ ਮੈਂ ਉੱਥੇ ਹਿਲਟਨ ਚ ਰੂਮ ਲੈ ਕੇ ਤਾਂ ਸੀ ਕਿ ਸਟੇ ਉੱਥੇ ਹੀ ਕਰਨ ਉਧਰੋਂ ਅੰਦਰ ਸਾਂ ਰਿਕਾਰਡਿੰਗ ਤੇ ਇੱਥੇ ਆਰਾਮ ਨਾਲ ਗਏ ਫੇਰ ਕਰ ਲਏ ਆਪਣਾ ਇਜ਼ੀ ਕੰਮ ਚੱਲਦਾ ਪਿਆ ਸੀ ਉਹ ਜਦੋਂ ਮੈਂ ਚੱਲਿਆ ਨਾ ਪਤਾ ਕਿ ਇਸ ਤਰ੍ਹਾਂ ਹਾਲਤ ਹੋਈ ਹੈ ਤੇ ਮੈਂ ਇਹਨੂੰ ਫੌਰਨ ਕਹਿਤਾ ਸੀ ਮੈਂ ਕਿਹਾ ਬਿਹਤਰ ਹੈ ਬ੍ਰੇਕ ਲੈ ਲਓ ਔਰ ਬ੍ਰੇਕ ਲੈਣਾ ਬਹੁਤ ਜ਼ਰੂਰੀ ਹੈ ਮੈਂ ਹੁਣ ਨਹੀਂ ਉਹ ਸੱਚ ਬ੍ਰੇਕ ਲੈਣੀ ਹੋਵੇ ਬਿਲਕੁਲ ਰੂਬੀ ਸਹੀ ਕਹਿ ਰਹੀ ਹੈ ਤੁਸੀਂ ਵੀ ਸਹੀ ਕਹਿ ਰਹੇ ਬਾਟ ਸਾਹਿਬ ਉਹ ਨਾ ਵਾਕਈ ਸਰਦੀ ਬਹੁਤ ਹੋ ਜਾਂਦੀ ਸੀ ਜੀ ਬਿਲਕੁਲ ਰਾਤ ਨੂੰ 2:30-3:00-4:00 ਵਜੇ ਤੱਕ ਵੀ ਅਸੀਂ ਨਹੀਂ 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 ਮੈਂ 5 ਵਜੇ ਆਇਆ ਤੇ ਹੁਣ ਅੱਜ ਕੱਲ ਕੋਈ ਸੁਣਿਆ ਪਿਛਲੀ ਫਿਲਮ ਰਿਲੀਜ਼ ਹੋਈ ਹੈ ਜੀ ਬਿਲਕੁਲ ਮਿੱਟੀ ਪਾਓ ਉਹਦੇ ਚ ਤੁਸੀਂ ਤੁਹਾਡਾ ਕੀ ਮੈਂ ਤੁਹਾਨੂੰ ਦੱਸਣਾ ਵਾ ਉਹਦੇ ਵਿੱਚ ਆਏਗਾ ਕਿ ਭਾਜਨ ਮੇਰਾ ਨਾ ਰਿਦਮ ਵੌਇਸ ਦੇ ਨਾਲ ਨਾ ਅੱਛਾ ਇੱਕ ਸਿਸਟਮ ਬਣ ਗਿਆ ਸੀ ਚੱਲ ਮੇਰਾ ਪੁੱਤ 2 ਦੇ ਵਿੱਚ ਅੱਛਾ ਦੁੱਧ ਠੀਕ ਹੈ ਠੀਕ ਹੈ ਕਿ ਉਹਦੇ ਵਿੱਚ ਸਿਸਟਮ ਇਹ ਬਣ ਗਿਆ ਸੀ ਕਿ ਜਦੋਂ ਇਹਨਾਂ ਨੇ ਕੁਝ ਕੋਈ ਪੇਮੈਂਟਸ ਵਗੈਰਾ ਦਾ ਹੈ ਸੀ ਸਿਸਟਮ ਕੰਪਨੀ ਦਾ ਠੀਕ ਹੈ ਔਰ ਇਹਨਾਂ ਨੂੰ ਪ੍ਰੋਬਲਮਸ ਆਉਂਦੀਆਂ ਪੈਸੇ ਪਾਕਿਸਤਾਨ ਪੇਮੈਂਟ ਭੇਜਣ ਸਨ ਆਰਟਿਸਟਾਂ ਦੀਆਂ ਕੁਝ ਇਸ ਤਰ੍ਹਾਂ ਇੱਕ ਦਫਾ ਪੇਮੈਂਟ ਮੈਨੂੰ ਵੀ ਤੁਸੀਂ ਦਿੱਤੀ ਹੈ ਤੇ ਉਹ ਨਾ ਮੇਰਾ ਭਾਂਜਾ ਹੈ ਉੱਥੇ ਯੂਕੇ ਉਹਦੀ ਕੰਪਨੀ ਕਾਫੀ ਵੱਡੀ ਠੀਕ ਹੈ ਉਹ ਫਿਰ ਮੈਂ ਅਟੈਚ ਕਰਵਾਤਾ ਸੀ ਜਨਜੋਤ ਭਾਜੀ ਨੂੰ ਉਹਨਾਂ ਦੇ ਨਾਲ ਆਪਣਾ ਅਮਰਿੰਦਰ ਭਾਜੀ ਵਾਲੇ ਦੀ ਕੰਪਨੀ ਨੇ ਠੀਕ ਹੈ ਫਿਰ ਸਿਕਿਉਰ ਹੋ ਗਏ ਉਹ ਸਿਸਟਮ ਚੱਲਿਆ ਮੇਰਾ ਸਿਰਫ ਮੈਂ ਹੈਗਾ ਸੀ ਬੈਕ ਆਫ ਕੈਮਰਾ ਅੱਛਾ ਮੇਰਾ ਫਰੰਟ ਦੇ ਉੱਤੇ ਕੋਈ ਕੰਮ ਨਹੀਂ ਸੀ ਬਿਲਕੁਲ ਠੀਕ ਉਹ ਚਲਦੇ ਚਲਦੇ ਸਿਸਟਮ ਐਸਾ ਆਇਆ ਕਿ ਪਾਰਟ 2 ਦੇ ਵਿੱਚ ਜਦੋਂ ਪਾਕਿਸਤਾਨ ਸ਼ੂਟ ਕੀਤਾ ਚਮਾਨਾ ਚਾਂਸ ਸਾਹਿਬ ਵਾਲਾ ਹਾਂਜੀ ਉਹਨੇ ਕਿਹਾ ਜੀ ਕਿ ਤੁਸੀਂ ਆਪਣੇ ਹੈਂਡਓਵਰ ਕਰੋ ਕੰਮ ਆਪਣੇ ਅੰਡਰ ਕਰਵਾਓ ਅਲਹਮਦੁਲਿਲਾ ਉਹ ਕੰਮ ਨੂੰ ਵਧੀਆ ਲੱਗਿਆ ਫਿਰ ਪਾਰਟ 3 ਉਹਨੇ ਮੇਰੇ ਹੈਂਡਓਵਰ ਕਰ ਦਿੱਤੀ ਪਾਕਿਸਤਾਨ ਤੋਂ ਉਹ 15-20 ਦਿਨ ਦਾ ਸਟੂ ਲਗਾ ਸੀ ਉਹ ਸਾਰਾ ਕਰਵਾਇਆ ਉਹਨਾਂ ਨੂੰ ਕੰਮ ਆਇਆ ਪਸੰਦ ਮੈਨੂੰ ਵੀ ਸਮਝ ਆ ਗਈ ਕੰਮ ਦੀ ਕਿ ਯਾਰ ਕੰਮ ਤੇ ਅੱਛਾ ਹੈ ਕਿਉਂ ਨਾ ਅਸੀਂ ਕੰਟੀਨਿਊ ਕਰੀਏ ਬਿਲਕੁਲ ਠੀਕ ਹੈ ਨਹੀਂ ਨਾਲੇ ਤੁਸੀਂ ਇਸ ਫੀਲਡ ਨਾਲ ਬੜੀ ਦੇਰ ਤੋਂ ਵਾਪਸਤਾ ਹੈਗੇ ਜੀ ਬਿਲਕੁਲ ਚੈਨਲ 'ਚ ਵੀ ਤੁਸੀਂ ਮਤਲਬ ਐਕਸਪੀਰੀਅੰਸ ਸਿਰਫ ਕਰ ਸਕਦੇ ਹੋ ਅਸੀਂ ਕੰਮ ਦਾ ਉਹ ਜਿੰਨਾ ਸੀ ਉਹਨਾਂ ਨੂੰ ਸਮਝ ਆਈ ਕਿ ਯਾਰ ਇਹ ਬੰਦਾ ਕੰਮ ਨੂੰ ਸਮਝਦਾ ਪਰ ਜਿਸ ਤਰ੍ਹਾਂ ਦਾ ਮਾਈਂਡ ਉਹਨਾਂ ਦਾ ਸੀ ਨਹੀਂ ਮਤਲਬ ਰਿਦਮ ਬੁਆਏ ਦੀ ਜਾਂ ਕਿਸੇ ਹੋਰ ਪ੍ਰੋਡਕਸ਼ਨ ਦੀ ਅਗਰ ਕੋਈ ਮਤਲਬ ਫਿਲਮ ਆਏਗੀ ਇੰਡੀਆ ਤੋਂ ਐਕਟਰ ਵਾਸਤੇ ਜਾਂ ਇੱਥੇ ਚੱਲਣ ਵਾਸਤੇ ਜਾਂ ਉਹਦੀ ਕੋਈ ਚੀਜ਼ ਚਾਹੀਦੀ ਹੋਏਗੀ ਤੇ ਉਹ ਤੁਸੀਂ ਯਾਨੀ ਕਿ ਡਿਸਟ੍ਰੀਬਿਊਟ ਕਰਨਾ ਉਹ ਡਿਸਟ੍ਰੀਬਿਊਟ ਪਾਕਿਸਤਾਨ ਦੇ ਵਿੱਚ ਮੈਂ ਆਪਣੇ ਹੈਂਡਓਵਰ ਕਰਨਾ ਪਿਆ ਜਿਹਦੇ ਵਿੱਚ ਹੁਣ ਐਨੀ ਯਾਨੀ ਕਿ ਮੇਰਾ ਕਹਿਣਾ ਮਤਲਬ ਹੈ ਕਿ ਹੁਣ ਜਿਹੜੇ ਜਿਹੜੇ ਭਰਾ ਵੇਖ ਰਹੇ ਨੇ ਸਾਨੂੰ ਤੇ ਉਹ ਅਗਰ ਪਾਕਿਸਤਾਨ ਉਹਨਾਂ ਨੂੰ ਕੋਈ ਆਰਟਿਸਟ ਜਾਂ ਕੋਈ ਚੀਜ਼ ਜਾਂ ਕੋਈ ਸੀਨ ਜਾਂ ਕੋਈ ਚਾਹੀਦਾ ਹੋਵੇ ਤੇ ਉਹ ਤੁਹਾਡੇ ਨਾਲ ਰੁਜੂ ਕਰਨ ਜੀ ਬਿਲਕੁਲ ਲਓ ਜੀ ਆਰਟਿਸਟ ਮੇਰੇ ਥਰੂ ਜਾਂਦੇ ਪਏ ਨੇ ਜ਼ਿਆਦਾਤਰ ਹੁਣ ਜੋ ਮੇਰੇ ਕੋਲ ਆਉਂਦੇ ਪਏ ਨੇ ਅੱਲਾ ਦੇ ਫਜ਼ਲੋ ਕਰਮ ਦੇ ਨਾਲ ਮੇਰੇ ਨਹੀਂ ਤੁਸੀਂ ਮੈਨੂੰ ਵੀ ਤੇ ਦੋ ਫਿਲਮਾਂ ਦਾ ਕਿਹਾ ਜੀ ਪਰ ਤੁਸੀਂ ਕਰਨੀਆਂ ਨੇ ਮੈਂ ਤੁਹਾਨੂੰ ਕਿਹਾ ਨਹੀਂ ਮੈਂ ਤੁਹਾਨੂੰ ਕਿਹਾ ਕਿ ਭਾਈ ਜਾਨ ਪਲੀਜ਼ ਟਾਈਮ ਦੇ ਦਿਓ ਸਹੀ ਬਾਟ ਸਾਹਿਬ ਨੇ ਮੈਨੂੰ ਕਹੀ ਦੋ ਫਿਲਮਾਂ ਕਰਨੀਆਂ ਨੇ ਬਾਟ ਸਾਹਿਬ ਨੂੰ ਫੂਡ ਕੀਤਾ ਮੈਂ ਤੇ ਰੂਬੀ ਨਾਲ ਮੇਰੀ ਗੱਲ ਹੋਈ ਤੇ ਮੈਂ ਕਿਹਾ ਇਸ ਤਰ੍ਹਾਂ ਕਿ ਦੋ ਫਿਲਮਾਂ ਕਰ ਲਾਂਗਾ ਤੇ ਕਹਿੰਦੀ ਨਾ ਖਾਲੀ ਫਿਲਮ ਨਾ ਪੜੀ ਕਹਿੰਦੀ ਪਹਿਲੇ ਬਾਟ ਸਾਹਿਬ ਨੂੰ ਚੈੱਕ ਕਰ ਲਈ ਕਿਉਂਕਿ ਉਹਨੇ ਤੇਰੇ ਲਈ ਬੜਾ ਅੱਛਾ ਸੋਚਿਆ ਮੇਰਾ ਭੈਣ ਸਿਰਫ ਇੱਕ ਚੀਜ਼ ਦਾ ਹੈਗਾ ਕਿ ਜਿਨ੍ਹਾਂ ਨੇ ਵੀ ਮੇਰੇ ਨਾਲ ਕੰਮ ਕੀਤਾ ਆਸਿਫ ਇਕਬਾਲ ਸਾਹਿਬ ਸਰਦਾਰ ਕਮਾਲ ਸਾਹਿਬ ਹਨੀਗਲ ਬੇਲਾ ਕੈਸਰ ਪੀਆ ਰੂਬੀ ਜੋ ਮੇਰੇ ਪੈਨਲ ਦੇ ਵਿੱਚ ਗਏ ਨੇ ਕੰਮ ਕਰਨ ਇਹਨਾਂ ਨੂੰ ਸਭ ਤੋਂ ਪਹਿਲੇ ਜੋ ਉਹਨਾਂ ਦੇ ਬਕੌਲ ਇਹਨਾਂ ਦੇ ਸਾਰਿਆਂ ਦੇ ਇਹਨਾਂ ਨੇ ਕਿਹਾ ਕਿ ਅਸੀਂ ਜਿੰਨਾ ਵੀ ਕੰਮ ਕੀਤਾ ਨਾ ਹੁਣ ਤੱਕ ਸਾਨੂੰ ਗੁੱਡ ਪੇ ਮਾਸਟਰ ਤੂੰ ਹੀ ਮਿਲੇ ਅਲਹਮਦੁਲਿਲਾ ਇਹ ਵੈਸੇ ਨਹੀਂ ਬਾਰ ਸਾਹਿਬ ਮਤਲਬ ਪਾਈਂਟ ਦਾ ਨਮਾਜ਼ੀ ਨੇ ਤੇ ਇਮਾਨਦਾਰ ਚਾਰ ਤੇ ਸ਼ਰਾ ਕਵਾ ਬੀਨ ਤਹਜਤ ਅਲਹਮਦੁਲਿਲਾ ਅਲਹਮਦੁਲਿਲਾ ਅੱਛਾ ਬਾਰ ਸਾਹਿਬ ਚਲੋ ਤੁਹਾਡਾ ਇੱਕ ਜ਼ਰਾ ਮਜ਼ੇ ਦਾ ਸਵਾਲ ਪੁੱਛ ਬਾਰ ਸਾਹਿਬ 16 ਸਾਲ ਮਾਸ਼ਾਅੱਲਾ ਰੂਬੀ ਸਾਹਿਬਾ ਨਾ ਹੋ ਗਏ ਤੁਹਾਨੂੰ ਜੀ ਕੋਈ 5 ਖੂਬੀਆਂ ਦੱਸੋ ਰੂਬੀ ਜੀ 5 ਖੂਬੀਆਂ ਹਾਂਜੀ ਜ਼ਿਆਦਾ ਹਨ ਨਹੀਂ 5 ਦੱਸੋ 5 ਘੱਟ ਨੇ 5 ਦੱਸੋ ਰੂਬੀ ਕੀ ਕਿਆ ਹੈ ਖੂਬੀ ਤੂੰ ਚੁੱਪ ਕਰ ਅੱਛਾ ਦੱਸੋ ਜੀ 5 ਖੂਬੀਆਂ ਦੱਸੋ ਜੀ ਇੱਕ ਖੂਬੀ ਖਾਸ ਤੌਰ ਤੇ ਇੱਕ ਮੇਰੇ ਸ਼ਾਰਟ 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 ਕੇਅਰ ਬਹੁਤ ਕੀਤੀ ਹੈ ਮੇਰੀ ਇੱਕ ਕੇਅਰਫੁਲ ਬਹੁਤ ਕੇਅਰਫੁਲ ਓਕੇ ਦੂਸਰੀ ਮੇਰੀ ਮਾਂ ਤੋਂ ਬਾਅਦ ਇਹਨੇ ਸੰਭਾਲਿਆ ਮਾਸ਼ਾਅੱਲਾ ਦੂਸਰੀ ਉਹਨਾਂ ਦੇ
तीसरी मियां बीवी नोक झोंक होती है बहुत ज्यादा लोगों के घर लाइफ च होंगे ने बिल्कुल ये वाहद बीवी है नाराज हुई है तो मैं कोई एक ऐसी गल की है सारा नाराजगी खत्म क्या बात लोगों को पसंद है मेरे नाल नाराज हो गया सी वाह तीसरी चौथी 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 नहीं पंजवी पंजवी चार हो गई है अच्छा अच्छा जी लास्ट है ना वो है कि जो सब तो वड्डी चीज जी है कि एक घर नु संभालना एक वर्किंग वूमन जी है ना वो बाहर ध्यान ज्यादा होता है बिल्कुल काम में बिल्कुल घर च नहीं होता बिल्कुल काम दे नाल घर नु तरजीह देना सब तो पहले फर्स्ट प्रायोरिटी देते हैं यार अभी ते दस ने मैं कहीं पैसे खर्च कराए ने तेरे पहले सिस्टम इन्होंने वखरे मेरे वखरे नहीं सब कुछ अल्लाह तआला दे शुक्र अल्हम्दुलिल्लाह के अल्लाह ने बहुत रहमत की इस चीज की लेकिन हां यह चीज है नींद ही बहुत खराब है नहीं अगर जाग रही है फिर जाग रही है ते जे सो गई है ते फिर उठाना जेरा बहुत मुश्किल था तीसरी कपड़े नहीं इस्त्री कर सकती कपड़े प्रेस नहीं कर सकती बाकी क्यों बोल रही चौथी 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 गंद बहुत पाती है गंद है ये तो सफाई बैकअप और मैं बोलना इस चीज तो कि यार ये चीजें क्या रखी हुई क्यों लेकिन हो ना के ना इस वक्त बुराई नहीं कहांगा लेकिन मैं किस टाइम तक नहीं बुराई दसो केड़ी है फटाफट मेरे लिए नजर आता कि मैं गुस्सा कर जाना किस टाइम ते कि यार थोड़ा कंट्रोल इस चीज तेरा ओ है कि दसना नहीं मैनू ठीक है किसी ने एक रोक गया जो कहता ना कि बाजी मैं बस भानू को ड्रामे करके गया अक्सर फड़े ने असी बिल्कुल बस जो कुछ आ खाली करता पंजवी यह लड़ाई होती है मेरी की यार सोच पंजवी दसो पंजवी हसीब नु फोन करने तो बाद नहीं आती हसीब कौन गले का ਗਲ ਗਿਆ ਇਹ ਮੈਂ ਕਸ਼ਮੀਰੀ ਘਬਰਾਇਆ ਜੇ ਤੂੰ ਵੀ ਘਬਰਾਇਆ ਜੇ ਨੇ ਵਟਸਐਪ ਮੈਂ ਹਿਸਾਬ ਲੈ ਕੇ ਤੇ ਮੈਂ ਗਲੇਗਾ ਤੇ ਖਾਵਾਂਗਾ ਵਾਓ ਬੋਨਾ ਫ੍ਰੈਸ਼ ਵਾਓ ਇਹਨੀਆਂ ਹਰੀਆਂ ਮਿਰਚਾਂ ਇੱਥੋਂ ਤੋੜੀਆਂ ਹੀ ਆਂਦੇ ਨਾ ਤਾਂ ਤੁਹਾਨੂੰ ਸਰਵੇ ਕਰਾ ਕੇ ਮੈਂ ਨਹੀਂ ਇਹ ਬਸ ਯਾਰ ਕਿ ਪੌਦੇ ਨਾ ਤੋੜੀ ਨਹੀਂ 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 ਪੌਦਾ ਕਿਉਂ ਤੋੜਨਾ ਹੈ ਇਹ ਦੇਖੋ ਇਹ ਦਿੱਖੀ ਹੋਏਗੀ ਹਾਂ ਬਸ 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 ਇਹਨੀਆਂ ਮਿਰਚਾਂ ਤੋੜੀਆਂ ਮਾਸ਼ਾਅੱਲਾ जवान हो रहा अमरूद सिर्फ पांच छे बी ने वाह और मिठा मिठा चिट्टा सफेद बहुत चिट्टा सफेद बिलकुल अच्छा मुझे ना वैसे भी मुझे ना ये जो नेचर नेचुरल चीज होती है जिस तरह मेरे को एक माली आया वो देखो लगी बेच तो माली आया प्यारी है डेकोरेशन दे लाल फूल ला लो पत्तियां ला लो मैं क्या सब्जी ते फ्रूट नालों ज्यादा किसे बूटे दी रौनक होती है ना जी ना जफरी ओ जरूर होते को ओ बी असी बना रहे ना ए दे सड़े की फिर ओ पावांगे ना ओ असी ओदा बी बनाया माशाल्लाह माशाल्लाह बी वो सारे अंदर पे हुए सारे
ਕਰੇਲੇ ਲੱਗੇ ਸੀ ਜੀ ਉਧਰ ਸੀ ਨਾਏ ਨੇ ਅੱਛਾ ਇਹ ਲੱਗੇ ਯਾਰ ਪਲੀਜ਼ ਮਾਈ ਪਿਕਚਰ ਆਈ ਐਮ ਖੂਬਸੂਰਤ ਯਾਰ ਮੈਂ ਮੈਨੇ ਨਾ ਉਹ ਮੋਹਿਬ ਕੋ ਲੈ ਕੇ ਆਣਾ ਮੋਹਿਬ ਕੋ ਦਿਖਾਉਂਗਾ ਛੋਟੇ ਜਿਹੇ ਅਸੀਂ ਉਸ ਦਿਨ ਤਕਰੀਬਨ ਕੋ ਕਿਲੋ ਸਵਾ ਕਿਲੋ ਲਾ ਕੇ ਤੇ ਕਰੇਲੇ ਗੋਸ਼ ਦਾ ਵੀਡੀਓ ਬਣਾਇਆ ਕਿਆ ਬਾਤ ਹੈ ਬਹੁਤ ਜ਼ਿਆਦਾ ਆਈ ਕਿਊਟ ਮਾਸ਼ਾਅੱਲਾ बकरियां नू काट के पा दियो तो मुंडा मेरा भोली कहिंदा पाइन इंज तोड़ी ते कहिंदा वेखो पाइन ओए तखान वाली खाण वाली सी ओ तो माशाल्लाह यानी कि हालांकि सानू लग रही सी बड़ी हेल्दी हो गई हां ਤੇ ਬੀਜ ਨਾਲ ਨਿਕਲਣ ਵਿੱਚੋਂ हां जी लेकिन ओ रे थोड़ी कदों तक बहुत आ मैं क्या वाह यार ए भी लगी माशाल्लाह माशाल्लाह ਅਸੀਂ ਤਕਰੀਬਨ ਸਾਰੇ ਹੀ ਫਲ ਜਿਹੜਾ ਨਾ ਸਾਡਾ ਲੱਗਾ ਹੈ ਵਾਹ ਸਬਜ਼ੀ ਫਲ ਸਾਰੇ ਹੀ ਲੱਗਾ ਹੋਇਆ ਸ਼ੁਕਰ ਹੈ ਅੱਲਾ ਅਲਹਮਦੁਲਿਲਾ ਕੋਈ ਐਸੀ ਫਨੀ ਗੱਲ ਰੂਬੀ ਅਨਮ ਦੀ ਅੱਛਾ ਫਨੀ ਗੱਲਾਂ ਤਾਂ ਬਹੁਤ ਜ਼ਿਆਦਾ ਨੇ ਲੇਕਿਨ ਨਾ ਉਹ ਇੱਕ ਐਸੀ ਗੱਲ ਹੈ ਜੋ ਮੈਂ ਭੁੱਲ ਨਹੀਂ ਸਕਦਾ ਸਾਰੀ ਜ਼ਿੰਦਗੀ ਔਰ ਇਹਨੂੰ ਵੀ ਯਾਦ ਰਹਿਣੀ ਹੈ ਸਾਰੀ ਜ਼ਿੰਦਗੀ ਉਹ ਐਸੀ ਅੱਲਾ ਤਾਲਾ ਜਨਤਾ ਦੀ ਜਗ੍ਹਾ ਤਾ ਕਰੇ ਮੇਰੀ ਵਾਲਦਾ ਨੂੰ ਆਮੀਨ ਆਮੀਨ ਸੁਮੋ ਰੂਬੀ ਕੋ ਸਾਰੇ ਡਰਦੇ ਨੇ ਤੁਸੀਂ ਗਵਾਹ ਹੋ ਜੀ ਸਾਰੇ ਡਰਦੇ ਆ ਦੇਖੋ ਤੇ ਖੱਪ ਬਹੁਤ ਪਾਉਂਦੀ ਠੀਕ ਹੈ ਤੇ ਰੂਬੀ ਕਿਸੇ ਕੋ ਡਰਦੀ ਹੋਏਗੀ ਇਹ ਮੰਨ ਸਕਦੇ ਹੋ ਅੱਛਾ ਜੀ ਹਾਂ ਉਹ ਮੇਰੀ ਅੰਮੀ ਸਨ ਵਾਹ ਸਾਸ ਠੀਕ ਹੈ ਇਹਨੇ ਅੰਮੀ ਦਾ ਇਤਰਾਮ ਕੀਤਾ ਅੰਮੀ ਨੇ ਆਵਾਜ਼ ਦਿੱਤੀ ਇਹ ਪਿੱਛੋਂ ਰੂਬੀ ਬਣਾ ਰਹੀ ਹੈ ਪਰਾਠੇ ਬਣਾ ਲੈ ਆਲੂ ਵਾਲੇ ਬਣਾ ਲੈ ਪਰਾਠੇ ਸਨ ਪਹਿਲੇ ਜਿਹੜੇ ਬੰਦੇ ਪਏ ਸਨ ਮੈਨੂੰ ਚੰਗੀ ਤਰ੍ਹਾਂ ਯਾਦ ਹੈ ਤੇ ਮੈਂ ਇਹਨੂੰ ਨਾ ਕਪੜੇ ਜਾਈ ਕਿ ਮੈਂ ਕਿਹਾ ਮੈਨੂੰ ਭੁੱਖ ਲੱਗੀ ਹੈ ਉਹ ਮੇਰਾ ਦਿਲ ਕਰ ਰਿਹਾ ਪਰਾਠਾ ਖਾਣੇ ਕੋ ਤੇ ਮੈਂ ਅੰਮੀ ਨੂੰ ਨਹੀਂ ਕਹਿਣਾ ਕਿਉਂਕਿ ਅੰਮੀ ਸੁੱਤੇ ਨੇ ਤੇ ਉਹ ਤਾਂ ਉੱਠ ਜਾਣਗੇ ਮਿੰਟੇ ਚ ਬਿਲਕੁਲ ਸਹੀ ਤੇ ਬੰਦਾ ਕਦੀ ਇਹ ਕੋਈ ਕਹਿਣੇ ਕੀ ਬਾਤ ਹੈ ਮੈਂ ਅਭੀ ਆ ਰਹੀ ਹਾਂ ਇਹ ਕਿਚਨ ਚ ਗਈ ਹੈ ਹੁਣ ਅੰਮੀ ਸੁੱਤੇ ਨਾਲ ਦਾ ਢਾਈ ਵੇਲ ਟਾਈਮ ਹੈ ਔਰ ਉਹ ਤੋਂ ਬਾਤ ਸਹੀ ਹੈ ਇਹ ਕਿਚਨ ਚ ਕੋਹ ਨੇ ਤੇ ਜ਼ਰ ਉਹ ਪਰਾਠਾ ਜੋ ਗੋਲ ਕਰਕੇ ਕਰੀ ਤਾਂ ਲੰਬਾ ਉਹ ਲੰਬਾ ਹੀ ਹੋ ਗਿਆ रोटी बना रही खराब करके भजन गैब करना तू बट साहब की फनी गल सुना ਬਾਟ ਸਾਹਿਬ ਵੀ ਤੇ ਸਾਰੀਆਂ ਹੀ ਫਨੀ ਗੱਲਾਂ ਨੇ ਨਹੀਂ ਕੋਈ ਦੇਖ ਸੁਣਾ ਮੈਂ ਸੁੱਤਾ ਹੋਏਗਾ ਤੇ ਮੈਂ ਖਾਣਾ ਖਾ ਰਹੀ ਹਾਂ ਤੇ ਦੀ ਆਪੀ ਅੱਖ ਖੁੱਲ ਜਾਂਦੀ ਮਤਲਬ ਕੋਈ ਚੀਜ਼ ਬੰਦਾ ਖਾਂਦਾ ਫਰੂਟ ਕੱਟ ਰਹੇ ਆ ਜਾਂ ਕੋਈ ਚੀਜ਼ ਏ ਸੁੱਤੇ ਵੀ ਉੱਡ ਜਾਂਦੇ ਨੇ ਖਰਾਟੇ ਮਾਰ ਰਿਹਾ ਸੁੱਤਾ ਤੇ ਇਹਦੇ ਕੋਲ ਬਹਿ ਕੇ ਤੁਸੀਂ ਖਾਣਾ ਖਾਣ ਲੱਗੇ ਹੋ ਯਾਨੀ ਕਿ ਨਜ਼ਦੀਕ ਜ਼ਰੀਨ ਤੇ ਇਹਦੀ ਅੱਖ ਖੁੱਲ ਜਾਂਦੀ ਮੈਂ ਕਹਿੰਦੀ ਨਹੀਂ ਚਲੋ ਇਹ ਤੇ ਹੋ ਗਈਆਂ ਗੱਲਾਂ ਤੇ ਹੁਣ ਮਸਤਕਬਲ ਤੁਸੀਂ ਫਿਲਮ ਸ਼ਿਲਮ ਕੋਈ ਕਰ ਰਹੇ ਹੋਗੋ ਜੀ ਇਨਸ਼ਾਅੱਲਾ ਅੱਲਾ ਤਾਲਾ ਦੀ ਜ਼ਾਤ ਨੂੰ ਮਨਜ਼ੂਰ ਹੋਇਆ ਜ਼ਿੰਦਗੀ ਔਰ ਸਿਹਤ ਹੋਈ ਤੇ ਇਹ 2023 ਦੇ ਵਿੱਚ ਹੀ ਇੱਕ ਮੂਵੀ ਦੇ ਵਾਸਤੇ ਅਸੀਂ ਜਾ ਰਹੇ ਹਾਂ ਇਨਸ਼ਾਅੱਲਾ ਬਾਕੀ ਤਾਂ ਤੁਹਾਨੂੰ ਪਤਾ 2 ਮਹੀਨੇ ਹੀ ਰਹਿ ਗਏ ਨੇ ਤੇ ਪਾਸਪੋਰਟ ਗਏ ਨੇ ਸਾਡੇ ਵੈਰੀ ਗੁੱਡ ਤੇ ਇਨਸ਼ਾਅੱਲਾ ਬਾਕੀ ਸਭ ਜਿਹੜੀਆਂ ਫਿਲਮਾਂ ਆਪਣੀਆਂ ਹੁਣ ਕੋਈ ਸ਼ੁਰੂ ਕਰ ਰਹੇ ਨੇ ਤੇ ਉਹਨਾਂ ਹੀ ਤੁਹਾਨੂੰ ਲੈ ਰਹੇ ਨੇ ਇੱਕ ਹੀ ਚ ਲੈ ਰਹੇ ਨੇ ਤੇ ਇੱਕ ਹੀ ਚ ਮੈਂ ਕਿਸੇ ਦੀ ਮੂਵੀ ਕਰ ਰਹੀ ਹਾਂ ਨਹੀਂ ਉਹ ਤਾਂ ਤੁਸੀਂ ਚੱਲ ਮੇਰੇ ਪੁੱਤ 1 2 3 ਸਾਰੀਆਂ ਕੀਤੀਆਂ ਹੋਈਆਂ ਨਹੀਂ ਵੈਸੇ ਤੇ ਮੈਂ 2 3 ਕੀਤੀ ਹੈ ਨਾ 2 3 ਕੀਤੀ ਹੋਣ ਡਰਾਮੇ ਵਾਲੇ ਆ ਰਹੀ ਹੈ ਹਾਂ ਠੀਕ ਹੈ ਉਹ ਸਾਡੀ ਪ੍ਰੋਡਕਸ਼ਨ ਦੀ ਪਹਿਲੀ ਮੂਵੀ ਹੈ ਠੀਕ ਹੈ ਉਹ 24 ਨਵੰਬਰ ਦੀ ਰਿਲੀਜ਼ਿੰਗ ਰੱਖੀ ਹੈ ਸੀ ਅੱਛਾ ਗੁੱਡ ਲੇਕਿਨ ਮੇ ਵੀ ਕਿ ਕੁਝ ਚੀਜ਼ਾਂ ਨੇ ਵੀਐਫਐਕਸ ਤੇ ਕੰਮ ਹੋ ਰਿਹਾ ਹੈ ਹੋ ਸਕਦਾ ਹੈ ਕੁਝ ਹਾਲਾਤ ਵੀ ਜ਼ਰਾ ਤੁਹਾਨੂੰ ਪਤਾ ਅੱਜ ਕੱਲ ਮੈਚਾਂ ਦੇ ਡਰਾਮੇ ਵਾਲੇ ਡਰਾਮੇ ਵਾਲੇ ਅੱਛਾ ਇਹਦੇ ਵਿੱਚ ਆਸਿਫ ਇਕਬਾਲ ਸਾਹਿਬ ਅੱਛਾ ਆਪਣਾ ਰੂਬੀ ਹਨੀਅਲ ਬੇਲਾ ਕੈਸਰ ਪੀਆ ਔਰ ਸਰਦਾਰ ਕਮਾਲ ਸਾਹਿਬ ਤੇ ਜਿਹੜਾ ਮੇਰਾ ਹੀਰੋ ਹੈ ਆਪਣਾ ਹਰੀਸ਼ ਵਰਮਾ ਹਰੀਸ਼ ਵਰਮਾ ਹਰੀਸ਼ ਵਰਮਾ ਨੇ ਔਰ ਹਰੀਸ਼ ਵਰਮਾ ਬੜਾ ਨਾਈਸ ਗਾਇਕਾ ਜਦੋਂ ਮੈਂ ਫਿਲਮ ਵੇਖ ਕੇ ਆਇਆ ਉਹਦੀ ਤੇ ਉਸ ਤੋਂ ਬਾਅਦ ਮੈਂ ਮੈਸੇਜ ਕੀਤਾ ਤੇ ਅਗੋਂ ਨਾ ਮੈਨੂੰ ਨਾ ਜਵਾਬ ਨਹੀਂ ਦੇ ਰਿਹਾ ਮੈਂ ਫਿਰ ਦੂਜਾ ਮੈਸੇਜ ਕੀਤਾ ਮੈਂ ਕਿਹਾ ਜ਼ਫਰੀ ਖਾਨ ਦਾ ਮੈਸੇਜ ਹੈ ਤੇ ਤੂੰ ਲਾਈਟ ਲੈ ਰਿਹਾ ਮੈਂ ਵੀਡੀਓ ਬਣਾ ਕੇ ਛੱਡਣ ਲੱਗਾ ਕਿ ਜ਼ਰਾ ਫਿਲਮ ਸਹੀ ਦੀਗੀ ਉਹਨਾਂ ਉਹ ਪੈਸੇ ਪਾਜੀ ਮੈਂ 에ਅਰਪੋਰਟ ਤੇ ਗਿਆ ਸੀ ਪਾਜੀ ਸਿਗਨਲ ਨਹੀਂ ਸੀ ਆ ਰਹੇ ਪਾਜੀ ਮੈਂ ਕਿਹਾ ਤੇਰੀ ਫਿਲਮ ਸੁਪਰ ਹਿੱਟ ਹੋਦਾ ਮਤਲਬ ਕਿ ਤੇਰਾ ਮੈਸੇਜ ਹੀ ਨਹੀਂ ਮੈਂ ਕਿਹਾ ਨਹੀਂ ਸੁਣ ਰਿਹਾ ਉਹ ਨਹੀਂ ਪਾਜੀ ਸੌਰੀ ਪਾਜੀ ਮਤਲਬ ਇੰਨਾ ਪਿਆਰਾ ਮੁੰਡਾ ਹੈਗਾ ਰੀਸ਼ ਵਰਮਾ ਦੀ ਸ਼ਜ਼ਾਦਾ ਹੈਗਾ ਲੇਕਿਨ ਜ਼ਫਰੀ ਵੀ ਮੈਂ ਇੱਕ ਚੀਜ਼ ਨੋਟ ਕੀਤੀ ਹੈ ਕਿ ਸਾਡੇ ਜਿੰਨੇ ਵੀ ਉਧਰ ਸਾਡੇ ਸਿੱਖ ਭਾਈ ਨੇ ਸਰਦਾਰ ਭਾਈ ਔਰ ਜੋ ਫਿਲਮਾਂ ਕਰਦੇ ਪਏ ਨੇ ਇਹਨਾਂ ਦੇ ਵਿੱਚ ਮੈਂ ਇੱਕ ਚੀਜ਼ ਨੋਟ ਕੀਤੀ ਹੈ ਇਹ ਤੁਹਾਡੇ ਲੋਕਾਂ ਨੂੰ ਬਹੁਤ ਪਿਆਰ ਬਹੁਤ ਪਿਆਰ ਕਰਦੇ ਬਹੁਤ
ਨਹੀਂ ਮਤਲਬ ਇਹ ਕਿ ਕਿਉਂਕਿ ਮੈਂ ਅੱਗੇ ਵੀ ਵਟਸਐਪ ਇਹਨਾਂ ਗੱਲਾਂ ਦਾ ਬੜੀ ਵਾਰੀ ਜਵਾਬ ਦਿੱਤਾ ਅੱਜ ਫਿਰ ਮੈਂ ਦੇ ਦੇਣਾ ਸਾਡਾ ਨਾ ਨਮਕ ਮਿਰਚਾਂ ਧਨੀਆ ਸਬਜ਼ੀ ਸਾਡਾ ਇੱਕ ਪਾਣੀ ਹੈਗਾ ਨਾ ਪੰਜਾਬ ਦਾ ਸਾਡਾ ਪਾਣੀ ਉੱਧਰ ਉਹੀ ਨਹਿਰ ਉੱਧਰੋਂ ਆਉਣ ਦੀ ਹੈ ਠੀਕ ਹੈ ਨਾ ਉਹੀ ਪਾਣੀ ਅਸੀਂ ਫਸਲ ਨੂੰ ਲੱਗ ਰਿਹਾ ਉਹੀ ਉਹ ਲਾ ਰਹੇ ਨੇ ਉਹੀ ਗੋਭੀ ਉੱਥੇ ਬੀਜ ਰਹੇ ਨੇ ਉਹੀ ਅਸੀਂ ਬੀਜ ਰਹੇ ਹਾਂ ਉਹ ਸਾਡੀ ਕਾਫੀ ਚੀਜ਼ਾਂ ਜਿਹੜੀਆਂ ਨੇ ਨਾ ਐਜ਼ ਏ ਪੰਜਾਬੀ ਮਿਲਦੀਆਂ ਨੇ ਉਹ ਜਦੋਂ ਅਸੀਂ ਵੀ ਉਹਨਾਂ ਨੂੰ ਜਾ ਕੇ ਮਿਲਨੇ ਆ ਜਾਂ ਕਿਸੇ ਜਗ੍ਹਾ ਤੇ ਐਵੇਂ ਦਿਲ ਖੁਸ਼ ਹੁੰਦਾ ਹੈ ਥੱਲੇ ਬਹਿ ਗਈ ਘਰੇਲੂ ਜੀ ਹੋ ਕੇ ਬਹਿ ਗਈ ਯੂ ਆਰ ਦਾ ਸਟਾਰ ਆਪ ਐਕਟਰ ਹੋ ਆਪ ਬਾਤ ਕਰੋ ਜੋ ਬਾਤ ਕਰ ਰਹੀ ਆਪਣੀ ਲਾਈਫ ਦੀ ਫਨੀ ਗੱਲ ਸੁਣਾ ਕੋਈ ਟੀਵੀ ਦੀ ਜਾਂ ਕੋਈ ਸਟੇਜ ਦੀ ਜਾਂ ਕੋਈ ਫਿਲਮ ਦੀ ਜਾਂ ਕਿਸੇ ਸ਼ੂਟਿੰਗ ਦੀ ਤਾਂ ਕਿ ਭੈਣਾ ਭਰਾ ਸਾਡੇ ਸੁਣਨ ਇਸ ਤੋਂ ਵੱਡਾ ਲਾਫਟਰ ਕੀ ਹੋਣਾ ਕਿ ਮੈਂ ਵਿਆਹ ਹੀ ਕਰ ਲਿਆ ਮਤਲਬ ਵਿਆਹ ਕੀਤਾ ਔਰ ਅਲਹਮਦੁਲਿਲਾ ਮੈਂ ਕਿਹਾ ਅੱਲਾ ਮੀਆਂ ਮੈਂ ਕਰ ਲਿਆ ਨਿਭਾਣਾ ਮੇਰੇ ਪਰਵਰਦੀਗਾਰ ਮੇਰੇ ਵੱਸ ਦਾ ਨਹੀਂ ਤੁਸੀਂ ਹੀ ਰਹਿਮਤ ਕਰਨੀ ਬੇਸ਼ੱਕ ਤੇ ਮੇਰੇ ਮਾਲਿਕ ਨੇ ਰਹਿਮਤ ਕੀਤੀ ਹੈ ਇਹ ਜ਼ਰੂਰ ਮੈਸੇਜ ਮੈਂ ਇੱਕ ਆਪਣੇ ਵਾਲਿਆਂ ਨੂੰ ਵੇਖਣ ਵਾਲਿਆਂ ਨੂੰ ਦਿਆਂਗੀ ਕਿ ਹਮੇਸ਼ਾ ਇੱਕ ਤੇ ਆਪਣੇ ਵੱਡਿਆਂ ਦੀ ਜ਼ਰੂਰ ਇੱਜ਼ਤ ਕਰੋ ਇਹ ਮੈਂ ਤੁਹਾਨੂੰ ਦੱਸਿਆ ਜੇ ਆਪਣੀ ਜਿਹੜੀ ਬੁਨਿਆਦ ਹੈ ਉਹਨੂੰ ਜਿਹਨੂੰ ਜੜ ਮੁੱਢ ਕਹਿੰਦੇ ਨੇ ਉਹਨੂੰ ਕਦੀ ਵੀ ਨਾ ਛੱਡੋ ਤੇ ਦੂਜੀ ਜਿਹੜੀ ਗੱਲ ਹੈਗੀ ਹੈ ਸਭ ਤੋਂ ਵੱਡੀ ਗੱਲ ਇਹ ਕਿ ਬਰਦਾਸ਼ਤ ਕਰਨ ਦੀ ਤਾਕਤ ਤੁਸੀਂ ਰੱਖ ਲਈ ਤੇ ਤੁਸੀਂ ਦੁਨੀਆ 'ਚ ਹਰ ਜਗ੍ਹਾ ਤੇ ਕਾਮਯਾਬ ਹੋ ਗਏ ਮੈਨੂੰ ਕੋਈ ਕਹਿੰਦਾ ਮੇਰਾ ਮੀਆਂ ਮੈਨੂੰ ਨਾ ਅੱਛਾ ਮੈਂ ਇਹਨੂੰ ਫਨੀ ਗੱਲ ਕਹੀ ਹੈ ਪਤਾ ਨਹੀਂ ਮੈਨੂੰ ਕੀ ਸੁਣਾਈ ਜਾ ਰਹੀ ਮੈਨੂੰ ਸਮਝ ਨਹੀਂ ਲੱਗ ਰਹੀ ਮੈਂ ਫਨੀ ਨਹੀਂ ਉਹ ਹਾਸੇ ਦੀ ਗੱਲ ਸੁਣਾ ਰਹੇ ਹਾਸੇ ਦੀ ਗੱਲ ਕੀ ਤੈਨੂੰ ਸੁਣਾਵਾਂ ਇਹਦੇ ਬਾਰੇ 'ਚ ਕੀ ਤੈਨੂੰ ਸੁਣਾਵਾਂ ਹਾਸੇ ਦੀਆਂ ਗੱਲਾਂ ਰਾਤ ਨੂੰ ਮੈਂ ਕਸਟਰਡ ਬਣਾਇਆ ਰੂਬੀ ਤੇਰੇ ਦੀਆਂ ਮੇਰੇ ਵਰਗੀਆਂ ਕੁੜੀਆਂ ਜਿਹੜੀਆਂ ਹੁੰਦੀਆਂ ਨੇ ਨਾ ਇਹੋ ਜਿਹੇ ਚੌਲ ਪਕਾਉਂਦੀਆਂ ਜੀ ਮੈਂ ਪਕਾ ਕੇ ਤੈਨੂੰ ਖਵਾਏ ਨਾ ਅੱਛਾ ਜੀ ਮੈਂ ਆਪਣੇ ਭੈਣ ਭਰਾਵਾਂ ਨੇ ਗੱਲ ਦੱਸ ਦਿਆਂ ਕਿ ਜਿਹੜੇ ਚਾਵਲ ਨੇ ਨਾ ਉਹ ਕਿਉਂਕਿ ਮਾਮਾ ਬਣਾਉਂਦਾ ਮੈਂ ਘੱਟ ਬਣਾਉਂਦਾ ਚਾਵਲ ਰੂਬੀ ਸਾਹਿਬਾ ਬਣਾ ਰਹੇ ਨੇ ਲੇਕਿਨ ਕਹਿ ਰਹੇ ਨੇ ਕਿ ਜੀ ਮੈਂ ਕੈਮਰੇ ਅੱਗੇ ਆਖਰ ਹੀ ਬਣਾਉਣੇ ਵੈਸੇ ਹੀ ਬਣਾ ਰਹੇ ਨੇ ਕੈਮਰੇ ਦੇ ਅੱਗੇ ਵੀ ਬਣਾਉਂਦੀ ਆ ਤੁਸੀਂ ਮੈਨੂੰ ਕੀ ਸਮਝਦੇ ਅੱਛਾ ਜੀ ਲਓ ਮੈਂ ਮੇਰੀ ਗੱਲ ਉੱਥੇ ਮੈਂ ਕਿਹਾ ਤੁਹਾਡੇ ਵਰਗੀ ਨਾ ਸੋਹਣੀਆਂ ਬੱਕਰੀਆਂ ਹੁੰਦੀਆਂ ਜਿਹੜੀਆਂ ਨਾ ਚਾਰ ਨਿਛਾ ਮਾਰ ਕੇ ਨਾ ਤੇ ਐਵੇਂ ਹੈਜ਼ਾ ਜਿਹਾ ਕਰਾ ਕੇ ਕਹਿਣ ਨਹੀਂ ਹੁੰਦਾ ਸਾਡੇ ਭਾਈ ਨੇ ਅੱਲਾ ਉਹਨਾਂ ਨੂੰ ਜ਼ਿੰਦਗੀ ਤੰਦਰੁਸਤੀ ਦੇ ਸਾਨੂੰ ਇਹ ਹੀ ਬੜੀ ਖੁਸ਼ੀ ਹੈ ਕਿ ਤੁਸੀਂ ਐਡੇ ਮਤਲਬ ਹਸਮੁਖ ਕਪੜੇ ਮੈਂ ਅੱਜ ਕੱਲ ਬ੍ਰੇਕ ਲਿੱਤੀ ਹੋਈ ਹੈ ਮੈਂ ਨਾ ਅੱਜ ਕੱਲ ਪੀਟੀਵੀ ਤੇ ਤੁਹਾਨੂੰ ਬਹੁਤ ਜ਼ਿਆਦਾ ਪਾਈ ਜਾਵਾਂਗੀ ਯਾਨੀ ਕਿ ਮੈਂ ਅਲਹਮਦੁਲਿਲਾ ਅੱਜ ਕੱਲ ਅਜ਼ਹਰ ਤੇ ਮੈਂ ਜ਼ਿਆਦਾ ਤੁਹਾਨੂੰ ਕਿਸੇ ਨਾ ਕਿਸੇ ਸ਼ੋਅ ਵਿੱਚ ਹੀ ਨਜ਼ਰ ਆ ਮੈਂ ਜ਼ਰਾ ਥੋੜਾ ਜਿਹਾ ਹਾਂਡੀ ਚੈੱਕ ਕਰਾਂ ਜ਼ਰਾ ਮੈਂ ਵੀ ਚੈੱਕ ਕਰਾਂ ਤੇਰੇ ਨਾਲ ਤੇਰਾ ਕੀ ਪਤਾ ਹਾਂਡੀ ਸਾੜ ਨਾ ਦੇ ਕੱਲ ਨੂੰ ਤੇਰਾ ਮੈਂ ਉਹ ਵਿਆਹ ਵੀ ਕਰਨਾ ਹੈ ਤੇ ਮੇਰਾ ਮੈਨੂੰ ਜ਼ਲੀਲ ਨਾ ਕਰਾ ਦੇਵੀਂ ਬਿਸਮਿਲ੍ਲਾਹਿ ਰਹਿਮਾਨਿ ਰਹੀਮ ਤੂੰ ਵੀ ਜ਼ਰਾ ਫੇਰ ਚਮਚਾ ਮੈਂ ਜ਼ਰਾ ਆਇਲ ਫੜ ਲਿਆ ਇੱਕ ਚਮਚ ਹਾਂਜੀ ਪਾ ਦਿਓ ਮੈਂ ਤੁਹਾਨੂੰ ਕਹਿਣਾ ਜੀ ਹੁਣ ਕੁਝ ਮਸਾਲੇ ਮੈਂ ਆਪਣੇ ਗੈਸਟ ਦੇ ਹਿਸਾਬ ਨਾਲ ਐਡ ਕਰਨਾ ਅੱਛਾ ਜੀ ਇਹ ਸੁੱਕਾ ਧਨੀਆ ਅਸੀਂ ਇਸ ਵਜ੍ਹਾ ਤੋਂ ਪਾਇਆ ਬਸ ਥੈਂਕ ਯੂ ਇਹ ਹੁਣ ਤੁਹਾਨੂੰ ਇਹਦੇ ਵਿੱਚੋਂ ਇਹਦੀ ਕਮਾਲ ਖੁਸ਼ਬੂ ਆਏਗੀ ਤੇ ਇਹਦਾ ਜਿਹੜਾ ਫਾਇਦਾ ਹੈ ਖੁਸ਼ਕ ਧਨੀਏ ਦਾ ਇਹਦੀ ਤਾਸੀਰ ਜਿਹੜੀ ਹੈ ਉਹ ਮਤਵਾਜ਼ਨ ਕਰ ਦੇਗੀ ਮਤਲਬ ਕਿ ਕਿਉਂਕਿ ਮੋਸਟਲੀ ਜਿਹੜਾ ਦੇਸੀ ਮੁਰਗ ਹੁੰਦਾ ਨਾ ਇਹ ਗਰਮ ਹੁੰਦਾ ਬਹੁਤ ਜ਼ਿਆਦਾ ਔਰ ਫਿਰ ਇੱਥੇ ਪਿੰਡਾਂ ਥਾਵਾਂ ਦੇ ਕੁੱਕੜ ਤੇ ਕੁਛ ਬਹੁਤ ਹੀ ਮੈਂ ਤੇ ਵੇਖਿਆ ਨਹੀਂ ਚਰਬੀ ਵਾਲਾ ਕੁੱਕੜ ਸੀ ਮਾਸ਼ਾਅੱਲਾ ਮਾਸ਼ਾਅੱਲਾ ਇਹ ਬ੍ਰੈਲਰ ਥੋੜੀ ਹੈ ਇਥੋਂ ਪਿੰਡ ਚ ਮੰਗਾਈਦਾ ਮੈਂ ਰਸਤੇ ਚ ਕੁੱਕੜ ਵੇਖੇ ਮੈਂ ਕਿਹਾ ਇਹ ਬੱਕਰੇ ਵੀ ਨਿੱਕੇ ਨਿੱਕੇ ਵੇਖੇ ਵੀ ਚੋਰੀ ਕਰਨਾ ਹੈ ਹੈ ਸਹੀ ਦੱਸ ਹੈ ਰੂਬੀ ਤੂੰ ਹੁਣ ਧਨੀਆ ਬਣਾਉਣਾ ਲਿਆ ਧਨੀਆ ਮੈਨੂੰ ਧਨੀਆ ਚਾਹੀਦਾ ਮੇਰੇ ਵੱਲੋਂ ਭਾਵੇਂ ਵਟਸਐਪ ਕੋ ਬਣਵਾ ਦੇ ਮੈਂ ਬਣਾਉਣੀ ਹੈ ਜਿਹੜਾ ਬਹੁਤਾ ਵੱਡਾ ਹੈ ਉਹਦੇ 4 ਪੀਸ ਕਰ ਦੇ ਜੀ ਬਿਸਮਿਲਲਾ ਤੇ ਜਿਹੜਾ ਛੋਟਾ ਹੈ ਉਹਦੇ 2 ਪੀਸ ਕਰ ਦੇ ਸਰ ਤੁਸੀਂ ਕੀ ਕਰ ਸਕਦੇ ਅੱਛਾ ਵੇਖੋ ਨਾ ਇਹ ਟਿੰਡੇ ਹਾਂ ਯਾਨੀ ਕਿ ਮੈਂ ਛਿੱਲੇ ਨਹੀਂ ਕੁੱਤਰੇ ਉਹ ਇੰਜ ਕੀਤੇ ਨੇ ਉਹ ਕੀ ਕਹਿੰਦੇ ਹੁੰਦੇ ਨੇ ਛਿੱਲੇ ਇੰਜ ਨਹੀਂ ਛਿੱਲਣ ਲਾਇਆ ਨਹੀਂ ਸਿਰਫ ਉਤੋਂ ਇੰਜ ਛਿਲਕੇ ਪਾ ਰਹੇ ਅੱਛਾ ਜਿਹੜੇ ਛੋਟੇ ਨੇ ਨਾ ਉਹਨੂੰ 2 ਕਰ ਇਹਨਾਂ ਨੂੰ ਇਹ 2 ਕਰੋ ਇੰਜ ਕਰਕੇ ਤੇ ਵੱਡਿਆਂ ਦੇ 4 ਪੀਸ ਵੱਡਿਆਂ ਦੇ 4 ਪੀਸ ਕਰਾਂਗੇ ਅੱਛਾ ਤੁਹਾਡੇ ਕੋਈ ਮਹਿਮਾਨ ਆਏ ਹੋਣ ਐਸੇ ਹੈ ਆਸਫ ਇਕਬਾਲ ਤੋਂ ਇਲਾਵਾ ਜਿਹਨੇ
ਹੱਲਾ ਹੀ ਬੋਲਦਾ ਵੇ ਖਾਣੇ ਦੇ ਉੱਤੇ ਨਹੀਂ ਭਾਈ ਨਾ ਆਸਫ ਨੰਬਰ 1 ਨੇ ਭਾਈ ਨਾ ਆਸਫ ਦਾ ਮੈਨੂੰ ਬਹੁਤ ਮਜ਼ਾ ਆਉਂਦਾ ਉਹ ਬੜੇ ਮਜ਼ੇ ਨਾਲ ਰੋਟੀ ਖਾਂਦਾ ਹੈ ਅਲਹਮਦੁਲਿਲਾ ਬੜੇ ਮਜ਼ੇ ਨਾਲ ਰੋਟੀ ਖਾਂਦਾ ਅੱਛਾ ਉਹ ਉਧਰ ਵੀ ਸਾਡੇ ਘਰ ਵਿੱਚ ਜਦੋਂ ਆਣ ਨਾ ਤੇ ਮੇਰੀ ਆਦਤ ਪਤਾ ਕੀ ਹੁੰਦੀ ਕੋਸ਼ਿਸ਼ ਹੁੰਦੀ ਹੈ ਕਿ ਆਸਫ ਭਾਈ ਦੇ ਕਿ ਬਸ ਭਰ ਦਿਓ ਹਾਂ ਬਿਲਕੁਲ ਫਿਰ ਮੈਂ ਆਸਫ ਭਾਈ ਨੂੰ ਉਹ ਖਾਂਦੇ ਨਾਲ ਮੈਂ ਜੁਆਇਨ ਕਰ ਦਿਆਂ ਹੈ ਨਾ ਭਾਈ ਨਾ ਆਸਫ ਦੀ ਗੱਲਪਤਰੀ ਮੈਂ ਸੁਣਾਈ ਹੈ ਕਿ ਨਹੀਂ ਮੈਂ ਫਿਰ ਸੁਣਾ ਦੇਣਾ ਆਪਣੇ ਭੈਣਾਂ ਦੇ ਭਰਾਵਾਂ ਨੂੰ ਉਹ ਨਵਾਜ਼ ਅਜਮ ਦੇ ਘਰ ਖਾਣੇ ਤੇ ਗਏ ਨਾ ਅੱਛਾ ਠੀਕ ਹੈ ਜੀ ਬੱਚਿਆਂ ਦੇ ਨਾਲ ਉਹ ਕਿਤੇ ਗੱਲਾਂ ਗੁੱਲਾਂ ਕਰਦੇ ਕਰਦੇ ਤੇ ਕਿਚਨ 'ਚ ਚਲੇ ਗਏ ਭਾਈ ਨਾ ਆਸਫ ਅੱਛਾ ਤੂੰ ਇਹਨਾਂ ਨੇ ਕਿਤੇ ਥੋੜੇ ਜਿਹਾ ਚੌਲ ਤੇ ਥੋੜਾ ਜਿਹਾ ਗੋਸ਼ ਖਾ ਖਾ ਪੀ ਕੇ ਨਾ ਆਪਣੇ ਰਾਜੇ ਨੂੰ ਕਿਤੇ ਬਾਹਰ ਆ ਗਏ ਤੇ ਨਵਾਜ਼ ਅਜਮ ਆਇਆ 5 ਮਿੰਟ ਬਾਅਦ ਕਿਚਨ 'ਚ ਹੋ ਕੇ ਕਹਿੰਦਾ ਉਹ ਕਿਚਨ 'ਚ ਕੌਣ ਗਿਆ ਤਾ ਤੇ ਭਾਈ ਨਾ ਆਸਫ ਕਹਿੰਦੇ ਮੈਂ ਗਿਆ ਸੀ ਕਹਿੰਦੇ ਯਾਰ ਉੱਥੇ ਤੇ ਰੋਟੀ ਪਕਾਈ ਸੀ ਕਹਿੰਦੇ ਉਹ ਤੇ ਮੈਂ ਖਾ ਲਈ ਕਹਿੰਦੇ ਉਹ ਤੇ ਸਾਰੇ ਵਾਲੀ ਸੀ ਕਹਿੰਦਾ ਉਹ ਤੇ ਸਾਰੇ ਵਾਲੀ ਸੀ रमजान पूरा ਅੱਛਾ ਕੁੜੀਆਂ ਨਾਲੋਂ ਬਹੁਤਾ ਤੇ ਨਾ ਸੁਤੇ ਤੂੰ ਲਾਲ ਸੁਰਖ ਰੰਗ ਹੁੰਦਾ ਐਵੇਂ ਨਾ ਉਹਨਾਂ ਹੱਡੀ ਪਕਾਣ ਦੇ ਤੇ ਗੁਲਾਬੀ ਰੰਗ ਹੋਇਆ ਪਿਆ ਮਾਸ਼ਾਅੱਲਾ ਮਾਸ਼ਾਅੱਲਾ ਤੂੰ ਵੈਸੇ ਤੇਰਾ ਪਿਆਰ ਹੈਗਾ ਤੂੰ ਪਿਆਰ ਕਰਨੀ ਸਾਡੇ ਨਾਲ ਅੱਲਾ ਤੈਨੂੰ ਜੀ ਦੇਵੇ ਰੂਬੀ ਅਨਮ ਜੀ ਮਾਸ਼ਾਅੱਲਾ ਸਾਡੀ ਜਨਮਨ ਸੁਪਰਸਟਾਰ ਹੈਗੀ ਬਟ ਫੀਲਡ 'ਚ ਕੋਈ ਘੱਟ ਹੀ ਬੰਦਾ ਹੋਏਗਾ ਜਿਹੜਾ ਰੂਬੀ ਅਨਮ ਨੂੰ ਬੁਰਾ ਕਹਿੰਦਾ ਹੋਏਗਾ ਕਿਉਂਕਿ ਏਡੀ ਚੰਗੀ ਹੈ ਪਤਾ ਕਿ ਕਿਸੇ ਤੁਸੀਂ ਜਦੋਂ ਕਿਸੇ ਨਾਲ ਦਿਲੋਂ ਪਿਆਰ ਕਰੋਗੇ ਨਾ ਤੇ ਤੁਹਾਨੂੰ ਪਰਵਰਦੀਗਾਰ ਦੀ ਰਹਿਮਤ ਨਾਲ ਲੱਗੋ ਦਿਲੋਂ ਹੀ ਪਿਆਰ ਮਿਲੇਗਾ ਕਾਦੇ ਕਿਸੇ ਕੋ ਲਾਲਚ ਕਰਨਾ ਗਰਜ਼ ਰੱਖਣੀ ਉਹਦੀ ਨਾ ਹੈ ਨਾ ਸਾਰਾ ਹਾਂ ਔਰ ਕਿਤੇ ਖੁਸ਼ਬੂ ਦੇਖ ਹਜ਼ਰ ਉਸकी ਖੁਸ਼ਬੂ ਜੋ ਬਤਾ ਰਹੀ ਹੈ ਇਸ ਤਰ੍ਹਾਂ ਮਹਿਕ ਫੈਲ ਮੇਰੀ ਗੱਲ ਸੁਣ ਮੈਂ ਤੇਰੇ ਨਾਲ ਹੀ ਗੱਲ ਕਰਨਾ ਚਾਹ ਰਹੀ ਹਾਂ ਜ਼ਫਰੀ ਹਾਂਜੀ ਇਹ ਤੈਨੂੰ ਪਤਾ ਜਿਹੜੇ ਤੇਰੇ ਫਨਕਾਰ ਨੇ ਉਹਨਾਂ ਚ ਕੋਈ ਬਜ਼ੁਰਗ ਵੀ ਹੁੰਦੇ ਨੇ ਬਿਲਕੁਲ ਹੁੰਦੇ ਤੁਸੀਂ ਸਰਦਾਰ ਕਮਾਲ ਸਾਹਿਬ ਨੂੰ ਕਿਹਾ ਹੈ ਕਿ ਜਾ ਕੇ ਕੋਈ ਚੀਜ਼ ਤੋੜ ਕੇ ਲਿਆਓ ਉਹ ਬੈਠੇ ਨੇ ਤੇ ਉਹਨਾਂ ਕੋਲ ਸਿਰ ਰੁਕਿਆ ਨਹੀਂ ਗਿਆ ਜਦ ਦਫਾ ਹੋ ਤੇ ਉਹ ਪਤਾ ਕੀ ਹੋਇਆ ਫਿਰ ਮੈਂ ਤਾਂ ਮਰ ਗਈ ਆ ਮੈਂ ਉੱਥੇ ਸਟਾਪ ਅਜ਼ਰ ਨੇ ਕੀਤਾ ਮੈਂ ਫਿਰ ਦੁਬਾਰਾ ਕੀਤਾ ਮੈਂ ਦੁਬਾਰਾ ਦੇਖਿਆ ਬਹੁਤ ਬਰੀਕ ਹੈ ਤੂੰ ਯਾਰ ਇੱਥੋਂ ਕਰਕੇ ਤੂੰ ਨਾ ਕਰੇ ਬਾਈ ਤੁਸੀਂ ਸਰਦਾਰ ਇਹਦੇ ਚ ਮੇਰਾ ਕੋਈ ਅਮਲ ਨਹੀਂ ਆਪਣੇ ਕੋਲੋਂ ਕਹਿ ਦੀਜੀਏ ਸਰਦਾਰ ਕਮਾਲ ਸਾਹਿਬ ਔਰ ਮਾਸ਼ਾਅੱਲਾ ਮਾਸ਼ਾਅੱਲਾ ਅੱਲਾ ਮੇਰੇ ਬੱਚੇ ਕੋ ਸਲਾਮਤ ਰੱਖੇ ਹੈ ਯਕੀਨ ਕਰ ਤੂੰ ਨਾ ਕਰੀ ਐਵੇਂ ਨਾ ਕਰਿਆ ਕਰ सुभान अल्लाह क्या बात है ਟਿੰਡੇ ਗੋਸ਼ਤ ਵੀ ਸੁਭਾਨ ਅੱਲਾ ਬਈ ਮੈਂ ਕਹਿੰਦਾ ਜਦੋਂ ਚੌਲਾਂ ਚ ਇਹਨੂੰ ਹੱਥਾਂ ਨਾਲ ਫੇ ਕੇ ਨਾਲ ਬੋਟੀ ਨਾਲ ਚੌਲ ਨਾਲ ਕੀ ਬਾਤ ਮਜ਼ਾ ਹੀ ਹੁੰਦਾ ਮਜ਼ਾ ਹੀ ਹੁੰਦਾ ਅੱਛਾ ਮੈਨੂੰ ਭੁੱਖ ਲੱਗਣੀ ਸ਼ੁਰੂ ਹੋ ਗਈ ਬਸ ਪੱਕ ਗਿਆ ਸਾਡਾ ਭੁੱਖ ਲੱਗਣੀ ਸ਼ੁਰੂ ਹੋ ਗਈ ਏ ਮੈਂ ਇਹੋ ਜਿਹਾ ਸਿਲ ਬੱਟੇ ਤੇ ਪੀਸਣੀ ਆ ਨਾ ਓਏ ਬੜੀ ਮਾਰੀ ਸਿਲ ਬੱਟੇ ਤੇ ਉਹ ਸਿਲ ਬੱਟਾ ਕਿੰਨਾ ਪੁਰਾਣਾ ਘਟੋ ਘਟ ਵੀ 40 45 ਸਾਲ ਲੋ ਜੀ ਦੇਖ ਲੋ ਆਪਣਾ ਭੈਣ ਦੇ ਭਰਾ ਰੂਬੀ ਸਾਹਿਬਾ ਚਟਨੀ ਬਣਾ ਰਹੇ ਦੇਖੋ ਜੀ ਪਹਿਲਾਂ ਤੇ ਚਟਨੀ ਮੈਂ ਬਣਾਨੀ ਸਾਂ ਸ਼ਹਿਨਸ਼ਾ ਸੁਲਤਾਨ ਆਜ਼ਮ ਜ਼ਫਰੀ ਖਾਨ ਸਾਹਿਬ ਲੇਕਿਨ ਅੱਜ ਮੈਂ ਆਪਣੇ ਖਾਵਾਂ ਦੇ ਨਾਲ ਆਈ ਹਾਂ ਆ ਵੇਖੀ ਵੇ ਚਟਨੀ ਸਹੀ ਬਣੀ ਹੈ ਓ ਮਾਈ ਗੋਡ ਲੋ ਜੀ ਇਹਦਾ ਧਨੀਆ ਸੀ ਐਡ ਕਰ ਦਿੱਤਾ ਹਾਂ ਜੀ ਦੋਸਤੋ ਬਹੁਤ ਮਜ਼ੇ ਧਨੀਆ ਕਲਰ ਤੇ ਦੇਖੋ ਸਾਡੀ ਹਾਂਡੀ ਦਾ ਮਾਸ਼ਾਅੱਲਾ ਕਿੰਨਾ ਸੋਹਣਾ ਕਲਰ ਹੋ ਗਿਆ ਰੂਬੀ ਨੂੰ ਭੁੱਖ ਵਾਕਈ ਲੱਗ ਗਈ ਹੈ ਨਾਲੇ ਇੰਜ ਪੱਕਦਾ ਹੋਵੇ ਤੇ ਭੁੱਖ ਤੇ ਲੱਗਦੀ ਹੈ ਜਿੰਦੀ ਮਰਜ਼ੀ ਰੋਟੀ ਖਾਦੀ ਹੋਵੇ ਬੰਦੇ ਨੇ ਯਾਰ ਇਹ ਜਰਾ ਚੰਮਾ ਹੀ ਧੋ ਕੇ ਲਾਣਾ ਲੋ ਜੀ ਤੁਹਾਡਾ ਸਾਲਨ ਮੁਕੰਮਲ ਹੋ ਗਿਆ ਖੈਰ ਨਾਲ ਹਾਂਜੀ ਹਾਂਜੀ ਰੂਬੀ ਸਾਹਿਬਾ ਹੋ ਗਈ ਲੋ ਜੀ ਤੁਹਾਡਾ ਜੇ ਸਾਲਨ ਮੁਕੰਮਲ ਹੋ ਗਿਆ ਤੇ ਇਹ ਵੇਖੋ ਜਰਾ ਜੇ ਤੁਹਾਨੂੰ ਬਿਸਮਿਲ੍ਲਾਹਿ ਰਹਿਮਾਨਿ ਰਹੀਮ ਵਾਹ ਜੀ ਵਾਹ ਸੁਭਾਨ ਅੱਲਾ ਜੇ ਤੁਹਾਨੂੰ ਚੌਲਾਂ ਦਾ ਮਜ਼ਾ ਨਾ ਆਵੇ ਤੇ ਫੇਰ ਗੱਲ ਕਰਨਾ ਤੂੰ ਫਿਰ ਆਪਣੇ ਪਿਆਰੇ ਹੱਥਾਂ ਨਾਲ ਹੀ ਚੌਲ ਪਾ ਬਿਸਮਿਲ੍ਲਾ ਉਹ ਦੂਸਰਾ ਚਮਚਾ ਲੀਏ ਵਾਲਾ ਦੇ ਦੇ ਇਹਦੇ ਨਾਲ ਪਾ ਲੈ ਬਿਸਮਿਲ੍ਲਾ ਇਸ ਕੋ ਅੰਦਰ ਚਲ ਕੇ ਨਾ ਡਾਲੇ ਕਿ ਯਹੀਂ ਸੇ ਡਾਲ ਕੇ ਲੈ ਜਾ ਲੈ ਜਾ ਤੇ ਮੁੰਡੇ ਲੈ ਜਾਣਗੇ ਨਾ
पैसे वापस सर आपको आप इंजॉय करेंगे फूड को, आप लोगों को कहते हैं ना। लो जी बिस्मिल्लाह, शक्ल ही बहुत अच्छी है। लो जी कहिंदा ना जफरी मेरे भैनो ते भराओ, ते अज मैं तुहानू कह रही हां मेरे भैनो ते भराओ ए चौल खा के वेखो जे तुहानू मजा ना आवे। अच्छा चावल भी वधिया ने, चौल ते तुहानू कहना सी ना कि चावल ए अपना चावल है साडा। छे महीने का चावल कठा लिया। ये चावल आप ये चावल देखे माशाल्लाह, और कितना कितना लंबा चावल है। चलो जी चलिए अंदर चलिए। खाना ना अजर ही पा के दिंदा ना, सानू आदतां पै गई है बड़ी भैड़ियां। बिस्मिल्ला करके तुसी लवो। ये है चटनी जेड़ी रूबी ने ना बार साहब नु मद्देनजर रख के कुटी है। अगले साल यारो किथे गया मुंडा, और मैं दसा के मैं हाथ धो ले ने हैंड वॉश कर ले ने भाई असे हैंड वॉश कर ले ने। लो जी हम हैं अराई। बिस्मिल्लाहिर्रहमानिर्रहीम। ये हम सुल्तान के घर खाना खा रहे हैं। क्या करा रहा इन्ना क्या व्हाट्सएप ने के भूख लगी भूख लगी मेनू उन्ना तो ज्यादा भूख लगी कि मैं पास नहीं दे सुभान अल्लाह वाह। यार वाकई सुभान अल्लाह आई आई गरम है गरम बोटी। जिस तरह की भूख लगी सी ना कसम खुदा दी मजा मुझे बहुत मजा बने। क्या बात है, कोई ऐसी चीज नहीं जो ना को थोड़ी बहुत कोई कि भाई ए जस्ट कट मैं कहना ऐसा आला। मैं कहना के मैं लगे नाश्ता कीता सी अच्छा, लेकिन उसके बावजूद मैंने अच्छा मैं तो मजे की गल दसा मैं आज नाश्ता भी नहीं किया यार सिर्फ इस चक्कर के बीच मैं भी नाश्ता नहीं किया। हां क्योंकि मैं आज पूरा इरादा करके आया सी बिल्कुल मैंने ये बात जो खुशी हुई मैंने एंजॉय करना है बाकी ने भी नहीं किया। मैंने ये गल सुन के और खुशी हुई मैंने चाय का कप लिया था ना मैं कह नहीं इंसाफ नहीं होता फिर नहीं मैं तो जी इतना सफर करके आए हो ਜਿਹੜਾ ਬੰਦੇ ਕੋਲ ਆਇਆ ਉਹ ਕੋਈ ਪ੍ਰੋਫੈਸ਼ਨਲ ਕੁੱਕ ਵੀ ਨਹੀਂਗਾ ਇੱਕ ਤੁਹਾਨੂੰ ਨਾ ਕਿ ਕੁੱਕੇ ਰੈਸਟੋਰੈਂਟ ਫਿਰ ਹੋਰ ਗੱਲ ਤੇ ਅਸੀਂ ਦੇ ਇੱਕ ਆਪਣੇ ਭੈਣਾਂ ਭਰਾਵਾਂ ਵਾਸਤੇ ਅਸੀਂ ਇੱਕ ਕੰਪਨੀ ਬਣਾਈ ਇੱਕ ਵੀ ਆਫ ਦਾ ਕੈਮਰਾ ਕੀ ਕਰਦੇ ਨੇ ਤਨਖਾਹ ਮਤਲਬ
ਤੁਸੀਂ ਇੰਟਰਵਿਊ WhatsApp ਦੇਣ ਜਾਂਦੇ ਹੋ ਟੀਵੀ ਤੇ ਲੱਤ ਰੱਖ ਕੇ ਬੈਠੇ ਹੋ ਜਾਤੀ ਜ਼ਿੰਦਗੀ ਤੇ ਕਦੀ ਵੀ ਨਹੀਂ ਕੁਝ ਹੋਏਗਾ ਨੋ ਕਦੀ ਨਹੀਂ ਅਸੀਂ ਇੱਕ ਗੱਲ ਲੈ ਕੇ ਤੁਰੇ ਲੱਗੇ ਸਾਨੂੰ ਲੋਕ ਬੜਾ ਪਿਆਰ ਕਰ ਰਹੇ ਨੇ ਔਰ ਤੁਸੀਂ ਯਕੀਨ ਮੰਨੋ ਕਿ ਅੱਜ ਮੈਂ ਵਾਹਤ ਐਸਾ ਇੰਟਰਵਿਊ ਮੇਰਾ ਪਹਿਲਾ ਅੱਜ ਜੋ ਸੀ ਜਿੰਨੇ ਵੀ ਸੀ ਕਿਤੇ ਨੇ ਹੁਣ ਤੱਕ ਅੱਛਾ ਮੈਂ ਤੁਹਾਨੂੰ ਗੱਲ ਦੱਸਾਂ ਮੈਨੂੰ ਝਿਜਕ ਸੀ ਸਹੀ ਮੇਰੇ ਜੇ ਸੀ ਤੁਸੀਂ ਕਹੋਗੇ ਕਿ ਖਾਦਰ ਤੁਸੀਂ ਰੂਬੀ ਦਾ ਕਰ ਲਓ ਮੈਂ ਨਹੀਂ ਸਾਹਮਣੇ ਆਉਣਾ ਮੇਰੇ ਐਸੇ ਚ ਘਰ ਚੱਲ ਜਦੋਂ ਤੁਸੀਂ ਮੈਨੂੰ ਕਹਿਣਾ ਹਾਂ ਠੀਕ ਹੈ ਤੇ ਮੈਂ ਨਾ ਮੈਂ ਕਾਫੀ ਈਜ਼ੀ ਹੋ ਗਿਆ ਕਿ ਮੈਂ ਕਹੋ ਚਲੋ ਅੱਛਾ ਮੈਂ ਚਾਹ ਰਿਹਾ ਸੀ ਕਿ ਇੰਜ ਕਪਲ ਹੀ ਬੈਠੇ ਕਿ ਨਹੀਂ ਨਹੀਂ ਇਹ ਸਾਡੇ ਵਿਆਹ ਦੀ ਰੋਟੀ ਹੈ ਜੀ ਮੈਂ ਹੁੰਦਾ ਨਾ ਮਸਲਾ ਅਜ਼ਰ ਤਮਾਮ ਚੈਨਲਸ ਦੇ ਉੱਤੇ ਮੈਨੂੰ ਤੇ ਲੋਕ ਜ਼ਿਆਦਾ ਪਿਆਰ ਕਰਦੇ ਨੇ ਮੇਰੇ ਨਾਲੋਂ ਜ਼ਿਆਦਾ ਮੈਂ ਤਾਂ ਸੜਨੀ ਆ ਬੈਠੇ ਨਹੀਂ ਅਜ਼ਰ ਭਾਈ ਅੱਛਾ ਹੈ ਵਟਸਐਪ ਚ ਮੇਰੀ ਵੇ ਆਫ ਟਾਕਿੰਗ ਫਿਰ ਇਹਦਾ ਸਾਰਾ ਸਭ ਦੇ ਨਾਲ ਤੇ ਇਹਦਾ ਪਿਆਰ ਹੈ ਅਲਹਮਦੁਲਿਲਾ ਮੈਂ ਕਹਿੰਦੀ ਹਾਂ ਇਸ ਮਾਮਲੇ 'ਚ ਮੈਂ ਬੜੀ ਨਸੀਬਾਂ ਨਹੀਂ ਹਾਂ ਮੇਰੇ ਬੰਦੇ ਨੇ ਕਦੀ ਪੁੱਛਿਆ ਕਿੱਥੇ ਬੈਠੀ ਹੈ ਕੀ ਕਰ ਰਹੀ ਹੈ ਬਈ ਉਹਨਾਂ ਦਾ ਕੰਫੀਡੈਂਸ ਹੈ ਨਾ ਤੂੰ ਚੰਗੀ ਨਹੀਂ ਹੋਏਗੀ ਤੇ ਇਹ ਗੱਲ ਕਰ ਰਹੀ ਹੈ ਨਾ ਐ ਮੋਹਸਿਨ ਜਾਫਰ ਭਾਈ ਕਿੰਨੇ ਸ਼ੌਕ ਨਾਲ ਕਿੰਨੇ ਪਿਆਰ ਨਾਲ ਔਰ ਆਪਣੀ ਪਲਾਓ ਰੂਬੀ ਨੇ ਕਿਵੇਂ ਬਣਾਇਆ ਰੈਸਿਪੀ ਬਹੁਤ ਆਸਾਨ ਹੈ ਇਹਦੇ ਵਿੱਚ ਕੋਈ ਐਟਮ ਬੰਬ ਨਾਲ ਮਸਾਲਾ ਨਹੀਂ ਪਾਇਆ ਲੇਕਿਨ ਅਸੀਂ ਤੁਹਾਨੂੰ ਰੈਸਿਪੀ ਦੱਸ ਦਿਆਂਗੇ ਬਣਾ ਕੇ ਆਸਾਨੀ ਦੇ ਨਾਲ ਰਹਿ ਕਿਹੜਾ ਮੁਸ਼ਕਿਲ ਮੇਰੀ ਫੇਵਰੇਟ ਬੋਟੀ ਤੇਰੀ ਕਿਹੜੀ ਹੈ ਦਰਦਰ ਅਜ਼ਰ ਦੀ ਫੇਵਰੇਟ ਹੈ ਵੇ ਪੋਟਾ ਪੋਟ ਲੈਗ ਪੀਸ ਮੈਨੂੰ ਲੱਗਦਾ ਅੱਜ ਪ੍ਰੋਗਰਾਮ ਤੁਹਾਡੇ ਤੋਂ ਆਉਂਦਾ ਹੈ ਮੈਂ ਇਹਦੇ ਵਿੱਚ ਪਰਾਉਣੀ ਆ ਬਸ ਉਹ ਦੱਸ ਨੇ ਮੈਨੂੰ ਇਹ ਪਸੰਦ ਹੈ ਤੈਨੂੰ ਉਹ ਪਸੰਦ ਹੈ ਮੈਨੂੰ ਕਿਸੇ ਨੇ ਪੁੱਛਿਆ ਨਹੀਂ ਸਾਰੀ ਜ਼ਿੰਦਗੀ ਮੇਰਾ ਹੀ ਇੰਟਰਵਿਊ ਹੁੰਦਾ ਲੋਕ ਮੇਰੇ ਤੋਂ ਇਹੋ ਜਿਹਾ ਮਜ਼ੇਦਾਰ ਖਾਣਾ ਅੱਗੇ ਪਿਆ ਖਾ ਰਹੇ ਹੋਵੋ ਯਕੀਨ ਮੰਨੋ ਮੈਂ ਕੋਈ ਗੱਲ ਕਰਨ ਦੀ ਹਿੰਮਤ ਨਹੀਂ ਪਿਆਰੀ ਪਤਾ ਇਸ ਗੱਲ ਦਾ ਇੰਝ ਖਾ ਬਹੁਤ ਘੱਟ ਨਹੀਂ ਹੁੰਦਾ ਮੈਂ ਦੂਜੇ ਦੇ ਚਾਵਲ ਪਾ ਰਹੇ ਮਾਸ਼ਾਅੱਲਾ ਅਲਹਮਦੁਲਿਲਾ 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 ਬਈ ਸੱਚੀ ਮੁੱਚੀ ਭੈਣ ਦੇ ਭਰਾ ਮੈਂ ਆਪਣੇ ਬੜੇ ਇੰਟਰਵਿਊਆਂ 'ਚ ਕਿਹਾ ਕਿ ਟੀਂਡੇ ਗੋਸ਼ ਮੇਰੇ ਫੇਵਰੇਟ ਹੈ ਤੁਹਾਨੂੰ ਟੀਂਡੇ ਗੋਸ਼ ਪਸੰਦ ਨੇ ਪਰ ਅੱਜ ਵਾਕਈ ਬੜੇ ਮਜ਼ੇਦਾਰ ਬਣੇ ਬਹੁਤ ਜ਼ਿਆਦਾ ਬਣੇ ਅੱਛਾ ਮੁੰਡੇ ਕਿੰਨੇ ਰੱਖੇ ਨੇ ਤੁਸੀਂ ਮੁਰਗੀਆਂ ਚੋਰੀ ਕਰਨ ਵਾਸਤੇ ਤੇ ਬੱਕਰੇ ਲੋਕਾਂ ਦੇ ਚੋਰੀ ਕਿੱਥੇ ਕੋ ਕਰਨ ਦਿੰਦੇ ਕੁੱਟ ਪੋੜ ਨੇ ਸਾਨੂੰ ਲੋ ਜੀ ਮੇਰੀ ਭੈਣ ਤੇ ਭਰਾਓ ਇਸ ਇਲਾਕੇ 'ਚ ਸੱਜੇ ਖੱਬੇ ਤਾਏ ਬਾਏ ਜਿਹੜੇ ਜਿਹੜੇ ਲੋਕ ਰਹਿੰਦੇ ਨੇ ਤੁਹਾਡੀ ਜੇ ਕੁੜੀ ਗੁਆਚੇ ਤੇ ਯਕੀਨ ਕਰੋ ਉਹ ਸੁਲਤਾਨ ਦੇ ਘਰ ਹੀ ਪੱਕ ਗਏ ਇੰਨੀਆਂ ਕੁੱਕੜੀਆਂ ਮਾਸ਼ਾਅੱਲਾ ਔਰ ਜਿਨ੍ਹਾਂ ਦੇ ਨਿੱਕੇ ਨਿੱਕੇ ਬੱਕਰੇ ਛੋਟੇ ਛੋਟੇ ਬੱਕਰੇ ਵੀ ਕੁਆਚਣ ਉਹ ਵੀ ਤੁਹਾਨੂੰ ਐਸੇ ਡੇਰੇ ਤੋਂ ਲੱਭਣਗੇ ਭੈਣਾਂ ਭਰਾਵਾਂ ਪਤਾ ਸਾਡੇ ਕੋਲ ਬੱਕਰੀਆਂ ਬੱਕਰੇ ਆਪਣੇ ਹੈਗੇ ਹਾਂਜੀ ਕਿਆ ਬਾਤ ਆ ਤੁਸੀਂ ਜਦੋਂ ਉੱਧਰ ਗਏ ਸੀ ਤੁਹਾਨੂੰ ਬਹਾਣੇ ਸੀ ਲੇਕਿਨ ਉਹ ਚਰਾਉਣ ਵਾਸਤੇ ਗਿਆ ਸੀ ਉਹ ਵਾਹ ਲੋ ਜੀ ਖਾਣਾ ਦੇ ਮਾਸ਼ਾਅੱਲਾ ਬਹੁਤ ਮਜ਼ੇ ਦਾ ਸੁਭਾਨ ਅੱਲਾਹ ਬੜੇ ਮਜ਼ੇ ਨਾਲ ਖਾ ਰਹੇ ਵਟਸਐਪ ਵੀ ਬਾਕੀ ਦੋ ਦੋਸਤ ਵੀ ਜਿਹੜੇ ਸਾਡੇ ਆਫ ਦਾ ਕੈਮਰਾ ਨੇ ਉਹ ਵੀ ਖਾ ਰਹੇ ਨੇ ਠੀਕ ਹੈ ਜੀ ਤੇ ਵਟਸਐਪ ਤੁਸੀਂ ਆਪਣੇ ਵਿਊਜ਼ ਨੂੰ ਆਪਣੇ ਭੈਣ ਭਰਾਵਾਂ ਨੂੰ ਕੁਝ ਕਹਿਣਾ ਚਾਹੋ ਜੀ ਮੈਂ ਜ਼ਰੂਰ ਕਹਿਣਾ ਚਾਹਾਂਗਾ ਜੀ ਇਹੋ ਜਿਹੇ ਮੌਕੇ ਜਿਹੜੇ ਨੇ ਬਹੁਤ ਘੱਟ ਮਿਲਦੇ ਨੇ ਔਰ ਕਦੀ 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 ਮਿਲਦੇ ਨੇ ਕਿਉਂਕਿ ਹਰ ਬੰਦਾ ਆਪਣੇ ਲਾਈਫ ਵਿੱਚ ਬਿਜ਼ੀ ਹੈ ਜ਼ਫਰੀ ਭਾਈ ਨੇ ਇੰਨੀ ਮੁਹੱਬਤ ਔਰ ਇੰਨੇ ਪਿਆਰ ਨਾਲ ਦਾਵਤ ਦਿੱਤੀ ਕਿ ਮੇਰੀ ਲਾਈਫ ਦੇ ਵਿੱਚ ਇਹ ਸਾਰੀ ਜ਼ਿੰਦਗੀ ਇੱਕ ਯਾਦਗਾਰ
ਪੈਂਦੇ ਨੇ ਨਾ ਤੁਹਾਡੇ ਨਾਲ ਹੀ ਬਿਲਕੁਲ ਬਿਲਕੁਲ ਲਾਈਫ ਦਾ ਹਿੱਸਾ ਬਣ ਜਾਂਦਾ ਉਹ ਟਾਈਮ ਇਹ ਉਹ ਟਾਈਮ ਹੈ ਜ਼ਫਰੀ ਬਾਈ ਲਵ ਯੂ ਔਰ ਥੈਂਕ ਯੂ ਸਰ ਤੁਸੀਂ ਸਲਾਮਤ ਰਹੋ ਤੁਹਾਡੇ ਨੂੰ ਬੀਆਰ ਸੁਲਤਾਨ ਨਹੀਂ ਕਹਿੰਦੀ ਮੇਰੇ ਬਾਅਦ ਚੱਲਿਆ ਪਤਾ ਤੁਸੀਂ ਸੁਲਤਾਨ ਕਹਿੰਦੇ ਨੇ ਤੇ ਜੇ ਇਹਦੇ ਏਡੇ ਨਾਂ ਨੇ ਇੰਨੀਆਂ ਇੱਜ਼ਤਾਂ ਨੇ ਔਰ ਇੰਨੀ ਸ਼ਕਲ ਤੇ ਨੂਰ ਏ ਦੇਖੋ ਜੀ ਇਨਸਾਨ ਸਾਡੇ ਵੱਡੇ ਕਹਿੰਦੇ ਹੁੰਦੇ ਸਨ ਕਿ ਜਿਸ ਬੰਦੇ ਨੂੰ ਤੁਸੀਂ ਵੇਖਣਾ ਉਹਨੂੰ ਗੌਰ ਨਾਲ ਵੇਖੋ ਉਹਦੀ ਸ਼ਕਲ ਤੋਂ ਪਤਾ ਲੱਗ ਜਾਂਦਾ ਕਿ ਉਹ ਕੀ ਏ ਤੇ ਅੱਲਾ ਦਾ ਪਿਆਰਾ ਇਹ ਲੰਗਰ ਕੋਈ ਕਿਸੇ ਨੂੰ ਨਹੀਂ ਖਵਾ ਸਕਦਾ ਸਿਵਾਏ ਅੱਲਾ ਤਾਲਾ ਇਹ ਖੁਦਾ ਕੀ ਤਕਸੀਮ ਹੈ ਇਹ ਅੱਲਾ ਤਕਸੀਮ ਕਰਦੇ ਹੈ ਤੇ ਅੱਲਾ ਨੇ ਇਹਨੂੰ ਇਸ ਕਾਬਲ ਕੀਤਾ ਔਰ ਇਹਦੇ ਲੰਗਰ ਹਮੇਸ਼ਾ ਇੰਝ ਹੀ ਚੱਲਦੇ ਰਹਿਣ ਔਰ ਇਹਨੂੰ ਅੱਲਾ ਜ਼ਿੰਦਗੀ ਸਿਹਤ ਦੇਵੇ ਔਲਾਦ ਦੀਆਂ ਖੁਸ਼ੀਆਂ ਔਰ ਦੀਨ ਦੁਨੀਆਂ ਤੇ ਰੱਬ ਤੇਰੇ ਤੋਂ ਰਾਜ਼ੀ ਰਵੇ ਸੁਬਹਾਨ ਅੱਲਾ ਔਰ ਮੈਂ ਲੋਕਾਂ ਨੂੰ ਇਹ ਕਹਾਂਗੀ ਕਿ ਤੁਸੀਂ ਵੀ ਆਪਣੇ ਰਿਸ਼ਤੇਦਾਰਾਂ ਨੂੰ ਆਪਣੇ ਭੈਣ ਭਰਾਵਾਂ ਨੂੰ ਆਪਣੇ ਦੋਸਤਾਂ ਨੂੰ ਇਕੱਠਾ ਕਰਕੇ ਔਰ ਜ਼ਰੂਰੀ ਨਹੀਂ ਹੈਗਾ ਕਿ ਤੁਸੀਂ ਬਹੁਤ ਕੁਝ ਕਦੀ ਕਦੀ ਪਿਆਰ ਦੇ ਨਾਲ ਵੀ ਖਵਾ ਦੇਈਦਾ ਸਸਤੀਆਂ ਚੀਜ਼ਾਂ ਵੀ ਖਵਾ ਲਓ ਥੈਂਕ ਯੂ ਰੋਟੀ ਸਾਹਿਬ ਥੈਂਕ ਯੂ ਬੱਟ ਸਾਹਿਬ ਬਹੁਤ ਸ਼ੁਕਰੀਆ ਸਰ ਤੇ ਭੈਣ ਤੇ ਭਰਾਓ ਅਸੀਂ ਸਾਰੇ ਆਪਣੀਆਂ ਦੁਆਵਾਂ ਤੁਹਾਨੂੰ ਯਾਦ ਰੱਖਾਂਗੇ ਤੇ ਤੁਸੀਂ ਆਪਣੀਆਂ ਦੁਆਵਾਂ ਸਾਨੂੰ ਸਾਰੀ ਯਾਦ ਬਿਲਕੁਲ ਅੱਲਾ ਹਾਫਿਜ਼ ਅੱਲਾ ਹਾਫਿਜ਼ ਜੀ